सत श्री अकाल टीवी पंजाब देख रहे सारे दर्शकों का स्वागत। मैं हाँ मनप्रीत सिंह कालू। प्रोग्राम न्यूज़ डेट मैटर लैके एक बार फिर तो अगे हाजिर हो चुके हैं। इस प्रोग्राम के खास खास खबरों के उपर असी चर्चा करते हैं। अज सब तो पहला चर्चा करांगे चरणजीत सिंह चन्नी होना दे वल्लों कल किए गए वड्डे ऐलाना दे उपर। 36,000 मुलाजमान पक्के करन दा चरणजीत सिंह चन्नी होना दे वल्लों ऐलान किया गया। इस दे नाल कई होर ऐलान किए गए ने अते नाल दी नाल नवजोत सिंह सिद्धू अगे झुकते हुए चरणजीत सिंह चन्नी होना ने एजी का अस्तीफा जिहड़ा वह मंजूर कर लिया गया। हुण सवाल यह है कि नवजोत सिंह सिद्धू अपनी सरकार तो खुश हो चुके हैं। जिहड़े मुद्दों नूं लैके नवजोत सिंह सिद्धू एजी नूं लैके खास तौर पर सवाल चुक रहे थे कि हुण नवजोत सिंह सिद्धू का गुस्सा शांत हो गया जां रौला खत्म हो गया कि जां अजे भी रेड़का उस तरीके दे नाल बरकरार है, इस उपर जिहड़ी है वह चर्चा की जाएगी। इस दे नाल ही चर्चा जिहड़ी है वह किसानों के उपर की जाएगी। किसानों के वलों कल संयुक्त किसान मोर्चे की मीटिंग सी। मीटिंग दे विच कई वड्डे फैसले ले गए ने। पार्लीमेंट नूं कूच करन दा जिहड़ा वह भी फैसला जिहड़ा लिया गया, इस उपर चर्चा करांगे। इस दे नाल ही चर्चा जिहड़ी है वह कांग्रेस की माझा ब्रिगेड के उपर करांगे, जिस दे उपर फतेह जंग सिंह बाजवा होना दे वल्लों वड्डे इल्जाम जिहड़े ने वह लगाए गए हैं। चर्चा करन दे लई मेरे नाल जसवीर हुसैन मेरे सहयोगी जुड़ चुके हैं। जेकर तुहाडे भी जहन च कोई सवाल हैगा तां तुसीं भी कमेंट बॉक्स दे विच अपना सवाल पुछ सकदे हो, उस दे उपर जिहड़ी है कोशिश करांगे चर्चा करांगे। जसवीर जी सब तो पहला स्वागत है। बहुत बहुत शुक्रिया मनप्रीत सिंह कालों जी और टीवी पंजाब दे तमाम दर्शकों नूं सत श्री अकाल आदाब नमस्कार। जसवीर जी कल चरणजीत सिंह चन्नी होना दे वल्लों प्रेस कॉन्फ्रेंस की गई है, लोगों दी नजरां जिहड़ियां सीगियां उह टिकियां होईयां सीगियां कि चरणजीत सिंह चन्नी होणी किहड़े वड्डे ऐलान कर सकदे ने। इक तां मुलाजमां दे लई उहनां दे वल्लों वड्डा ऐलान कीता गया, नवजोत सिंह सिद्धू होणां दी वी गल करांगे, पर उस तों पहलां जिहड़े होर ऐलान कीते गए ने उस बारे जिहड़ा इक वार दर्शकां नूं जरूर दस्सो। मनप्रीत जी कल कह सकते हैं कि गफे दिते गए और ये गफे सुभाविक सी कि चोणां दे दिन आए हुए हैं, मिलनी मिलने हैं, ये ऐलान किए ही जाने हैं। इस करके पहले पहल जो सिद्धू बनाम चन्नी रेड़का बनता जा रहा है, जो अस्तीफे को लैके कभी दिल्ली कभी चंडीगढ़ कभी कितने सिलसिला चलता सी, असीं ये कहिंदे हुंदे सी कि नहीं आ समा आ भज दौड़ करन दी बजाय लोगों के हित च फैसले लैण दा, क्योंकि लोगों नूं उम्मीद है कि चोणां नेड़े आईआं कि कुछ ना कुछ मिल जरूर जाएगा, तो वह तवक्को रखी जा रही थी, तो यह भज दौड़ जी समा लंघा रही थी, तो हुण उस उम्मीद के मुताबिक चीजा होनिया शुरू हो गई। हालांकि कोई शक नहीं है कि लोग भी जानते हैं, असी भी जानते हैं कि तमाम ऐलान चोणों के मद्देनजर ही किए जा रहे हैं, पर एक दावा कांग्रेस वालों जो किया जा रहा है कि पहली सरकार कुछ करने वाली नहीं थी, मतलब कि कैप्टन अमरिंदर सिंह की इच्छा शक्ति नहीं सी, हुण इच्छा शक्ति वाली सरकार आई है, चन्नी होरां दे कहण दे मुताबिक आम आदमी की सरकार आई है, इस करके सारिया चीजा हुण लगातार होणगियां दिन रात होणगियां। हुण कल जिहड़े ऐलान कीते बड़े महत्वपूर्ण है, लगातार धरने प्रदर्शन हो रहे हैं पंजाब सरकार के खिलाफ, थां पर थां विधायकों नूं मंत्रियों नूं घेरिया जा रहा, मुख्यमंत्री के घर तक जिहड़ा वह धरना प्रदर्शन करने वाले पहुंच रहे और विधानसभा के इजलास के पहले दिन भी घेरा पाया गया, इदां दीआं स्थितियां भी बणियां। सो उन्हां हालातों के कल यह ऐलान किया गया कि 36,000 कच्चे मुलाजम जिन्होंने 10 साल या 10 साल तो वध दी सर्विस अपनी कच्चे तौर पर काम करदे पूरी कर ली है, उन्होंने तमाम कर्मचारियों जिहड़ा वह पक्कियां कर दिता जाएगा। एक वड्डा ऐलान, एक वड्डी राहत उन्होंने कच्चे मुलाजमान लई कही जा सकती है। इहदे तों इलावा रेता बजरी नूं लैके बड़ी चर्चा चलती सी, रेत माफिया की गल अक्सर की जाती सी। चरणजीत सिंह चन्नी होर ने एक भा पहला घटाया सीगा, 9 रुपए क्यूबिक फुट के हिसाब नाल पहला रखी सी, ते उहदे तों बाद कल होर इहनू घटा दिता 5.5 रुपये फुट के हिसाब नाल जिहड़ी है वह रेता कर दिती है। और यह भी उन्होंने कहा कि जो मैं 9 रुपये करन की गल की सी तो उदों भी बहुत सारे अफसर ने कहा सी ये नहीं जी होना, इहदे च तां बड़े वड्डे वड्डे बंदे इनवॉल्व है, तो कम औखा हो जाना, कहिंदे 9 वाला एक्सपैरीमेंट भी मेरा कामयाब रहा, उहदे तों बाद कहिंदे मैनूं लगा कि होर सस्ती करनी चाहीदी है, तो आ चक्को 5.50 रुपये के हिसाब नाल जिहड़ा वह रेता का भाव होगा खड्ड दे उत्ते, उत्थों तुसीं प्रभाव के थोड़ा बहुता खर्चा जिहड़ा ट्रांसपोर्टेशन वगैरह का पैगा वह कहिंदे उत्थों ही प्रभाव के लियाओ, जे तुहानूं लगदा है अपनी कन्वीनस लै जाओ, जे कन्वीनस के उत्ते तुहाडे कोल हैगी आ, नहीं तो तुसीं उस मुताबिक पैसा खर्च कर सकदे हो, पर तुहानूं इन्ने दी रेता जिहड़ी वह मिलेगी। और जे 5.60 रुपये भी कोई बेचता ना तुहानूं रेता, उस वेले वीडियो बनाओ तो मैनू सेंड कर दो, या मैं है नहीं तो या फिर वह जिहड़ा तुहाडे नाल धक्का करदा तुहानूं महंगी रेता बेचता या फिर वह है नहीं है,
ਇਹ ਕਹਿੰਦੇ ਹੁਣ ਇਸ ਤਰੀਕੇ ਨਾਲ ਹੀ ਹੋਏਗਾ ਇਹ ਫੈਸਲਾ ਲਿਆ ਇਹਦੇ ਤੋਂ ਇਲਾਵਾ ਜਿਹੜਾ ਆ ਉਹ ਫੈਸਲਾ ਲਿਆ ਗਿਆ ਕਿ ਹੁਣ ਤਿੰਨ ਖੇਤੀਬਾੜੀ ਕਾਨੂੰਨਾਂ ਨੂੰ ਰੱਦ ਕਰਨ ਦੇ ਲਈ ਮਤਾ ਜਿਹੜਾ ਪਗਾਉਣਾ ਆ ਉਹ ਲਗਭਗ ਅਸੀਂ ਕਹਿੰਦੇ ਕੈਬਨਿਟ ਦੀ ਮੀਟਿੰਗ ਦੇ ਵਿੱਚ ਫਾਈਨਲ ਕਰ ਰਿਹਾ 2013 ਦਾ ਕੰਟਰੈਕਟ ਫਾਰਮਿੰਗ ਜਿਹੜਾ ਐਕਟ ਸੀਗਾ ਉਹਨੂੰ ਰੱਦ ਕਰਨ ਦੀ ਵਿਉਂਤਬੰਦੀ ਜਿਹੜੀ ਆ ਉਹ ਘੜ ਲਈ ਆ ਕਿ ਉਹ ਵੀ ਅਸੀਂ ਰੱਦ ਕਰ ਦੇਣੀ ਆ ਸੋ ਕੁੱਲ ਮਿਲਾ ਕੇ ਕਹਿ ਲਈਏ ਕਿ ਕੁਝ ਫੈਸਲੇ ਹੋਰ ਇਸੇ ਤਰੀਕੇ ਦੇ ਸੁਣਾਏ ਫਿਰ ਇਹ ਵੀ ਕਿਹਾ ਗਿਆ ਕਿ ਕੋਈ ਵੀ ਕਿਸਾਨ ਆਪਣੇ ਖੇਤਾਂ ਚੋਂ 3 ਫੁੱਟ ਤੱਕ ਮਿੱਟੀ ਕੱਢ ਸਕਦਾ ਨਹੀਂ ਤਾਂ ਪਹਿਲਾਂ ਕੀ ਹੁੰਦਾ ਸੀ ਉਹ ਮਿੱਟੀ ਕੱਢਣ ਲੱਗਦਾ ਸੀ ਭਰਤੀ ਭੁਰਤੀ ਪਾਉਣ ਲਈ ਤੇ ਮਾਈਨਿੰਗ ਡਿਪਾਰਟਮੈਂਟ ਆ ਕੇ ਕਹਿ ਜਾਂਦਾ ਸੀਗਾ ਕਿ ਭਾਈ ਆ ਚਕੋਹਣੇ ਦੇ ਵਿੱਚ ਸਾਡਾ ਵੀ ਹਿੱਸਾ ਹੈਗਾ ਕਿਉਂ ਕਿਉਂਕਿ ਉਹ ਮਾਈਨਿੰਗ ਪਾਲਿਸੀ ਨਾਲ ਜੋੜ ਦਿੱਤੀ ਗਈ ਕਿਸੇ ਗੱਲ ਉਹ ਕਹਿੰਦੇ ਹੁਣ ਮਾਈਨਿੰਗ ਤੋਂ ਅਲੈਦਾ ਕਰ ਦਿੰਦੇ ਆ ਨਾਲ ਹੀ ਇੱਟਾਂ ਦੇ ਭੱਠਿਆਂ ਨੂੰ ਵੀ ਮਾਈਨਿੰਗ ਤੋਂ ਅਲੈਦਾ ਕਰ ਦਿੱਤਾ ਜਾਂਦਾ ਹੈ ਕਿ ਜੇ 3 ਫੁੱਟ ਕਿਸਾਨ ਨੂੰ ਮਿੱਟੀ ਪੱਟਣ ਦੀ ਇਜਾਜ਼ਤ ਮਿਲ ਗਈ ਭੱਠਿਆਂ ਨੂੰ ਮਾਈਨਿੰਗ ਤੋਂ ਅਲੈਦਾ ਕਰਤਾ ਹੁਣ ਕੀ ਹੋਏਗਾ ਕਿ ਕਿਸਾਨ ਜੇ 3 ਫੁੱਟ ਤੱਕ ਆਪਣੇ ਖੇਤਾਂ ਚੋਂ ਮਿੱਟੀ ਚੁਕਾਉਂਦਾ ਹੈ ਭੱਠਿਆਂ ਨੂੰ ਭੱਠੇ ਵਾਲਿਆਂ ਨੂੰ ਸੌਖਾ ਕੰਮ ਹੋ ਜਾਏਗਾ ਕਿ ਸਿੱਧਾ ਕਿਸਾਨ ਨਾਲ ਰਾਬਤਾ ਬਣਾਇਆ ਕਿਸਾਨ ਨੂੰ ਮਾਈਨਿੰਗ ਡਿਪਾਰਟਮੈਂਟ ਤੋਂ ਬਿਲਕੁਲ ਪਰਾਂ ਹੋ ਕੇ ਆਪਣੇ ਪੱਧਰ ਤੇ ਉਹ ਨੈਗੋਸ਼ੀਏਟ ਵੀ ਕਰ ਸਕਦੇ ਆ ਕਿਸਾਨ ਆਪਣਾ ਨਫਾ ਉਹਦੇ ਚੋਂ ਲਏਗਾ ਭੱਠਾ ਮਾਲਕ ਆਪਣਾ ਨਫਾ ਲਏਗਾ ਉਹਦੇ ਨਾਲ ਹੁਣ ਕੀ ਹੋਏਗਾ ਕਿ ਜੇ ਸਸਤੀ ਮਿੱਟੀ ਭੱਠਾ ਮਾਲਕ ਨੂੰ ਮਿਲ ਗਈ ਹੈ ਤੇ ਉਹਦੀ ਭੱਠੇ ਦੇ ਉੱਤੇ ਇੱਟਾਂ ਬਣਾਉਣ ਦੀ ਲਾਗਤ ਘਟੇਗੀ ਲਾਗਤ ਘਟਣ ਨਾਲ ਭੜਕ ਨੂੰ ਇੱਟਾਂ ਦੇ ਭਾਅ ਵੀ ਹੇਠਾਂ ਆਉਣਗੇ ਜਦੋਂ ਇੱਟਾਂ ਦੇ ਭਾਅ ਸਸਤੇ ਹੋਏ ਰੇਤਾ ਦੇ ਭਾਅ ਸਸਤੇ ਹੋਏ ਬੱਜਰੀ ਦੇ ਭਾਅ ਸਸਤੇ ਹੋਏ ਪਰ ਜੇ ਸੀਮੈਂਟ ਦੇ ਨਹੀਂ ਹੋਏ ਇਹ ਜ਼ਰੂਰ ਦੱਸ ਦਈਏ ਸੋ ਉਹਦੇ ਨਾਲ ਕੰਸਟਰਕਸ਼ਨ ਜਿਹੜੀ ਹੈ ਉਹ ਸ਼ੁਰੂ ਹੋਏਗੀ ਕੰਮ ਚੱਲੇਗਾ ਕੰਸਟਰਕਸ਼ਨ ਹੋਏਗੀ ਤਾਂ ਕਈਆਂ ਨੂੰ ਕੰਮ ਮਿਲਣਾ ਆ ਲੇਬਰ ਨੂੰ ਕੰਮ ਮਿਲੇਗਾ ਮਿਸਤਰੀਆਂ ਨੂੰ ਕੰਮ ਮਿਲੇਗਾ ਕਾਰਪੈਂਟਰਾਂ ਨੂੰ ਕੰਮ ਮਿਲੇਗਾ ਲੱਕੜੀ ਦਾ ਕੰਮ ਕਰਨ ਵਾਲੇ ਆ ਲੋਹੇ ਦਾ ਕੰਮ ਕਰਨ ਵਾਲੇ ਆ ਪੱਥਰ ਲਾਉਣ ਵਾਲੇ ਆ ਹੋਰ ਲਟਰਮ ਪਟਰਮ ਕਈ ਤਰੀਕੇ ਦਾ ਹੁੰਦਾ ਜਦੋਂ ਘਰ ਬਣਦੇ ਆ ਕੰਸਟਰਕਸ਼ਨ ਬਣਦੀ ਆ ਸੋਨਾ ਤਮਾਮ ਲੋਕਾਂ ਨੂੰ ਰੋਜ਼ਗਾਰ ਮਿਲੇਗਾ ਚੰਗਾ ਫੈਸਲਾ ਆ ਸਵਾਗਤ ਕੀਤਾ ਜਾਣਾ ਚਾਹੀਦਾ ਪਰ ਇਹ ਫੈਸਲੇ ਅੱਜ ਤੋਂ ਕਾਫੀ ਸਮਾਂ ਪਹਿਲਾਂ ਲੈ ਲਏ ਜਾਂਦੇ ਤਾਂ ਕਾਂਗਰਸ ਲਈ ਕਿਤੇ ਜ਼ਿਆਦਾ ਬਿਹਤਰ ਹੋਣਾ ਆ ਹੁਣ ਇਹ ਜ਼ਰੂਰ ਕਹਿ ਸਕਦੇ ਕਿ ਬਹੁਤ ਦੇਰ ਨਾਲ ਆਏ ਆ ਪਰ ਇਹ ਜ਼ਰੂਰ ਕਵਾਂਗੇ ਦਰੁਸਤ ਆਏ ਆ ਬਿਲਕੁਲ ਜਸਵੀਰ ਜੀ ਇਹ ਤਾਂ ਲੋਕਾਂ ਦੇ ਲਈ ਚਰਨਜੀਤ ਸਿੰਘ ਚੰਨੀ ਹੋਣਾ ਦੇ ਵੱਲੋਂ ਜਿਹੜੇ ਫੈਸਲੇ ਉਹ ਸੁਣਾਏ ਗਏ ਇਸ ਦੇ ਨਾਲ ਹੀ ਨਵਜੋਤ ਸਿੰਘ ਸਿੱਧੂ ਹੋਣਾ ਦੇ ਲਈ ਵੀ ਜਿਹੜਾ ਇੱਕ ਫੈਸਲਾ ਸੁਣਾਇਆ ਗਿਆ ਜਿਸ ਗੱਲ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਨਾਰਾਜ਼ਗੀ ਜ਼ਾਹਰ ਕਰ ਰਹੇ ਸੀਗੇ ਕਿ ਏਜੀ ਦਾ ਜਿਹੜਾ ਉਹ ਤਬਾਦਲਾ ਕੀਤਾ ਜਾਵੇ ਉਸ ਉੱਪਰ ਵੀ ਜਿਹੜੀ ਹੈ ਚਰਨਜੀਤ ਸਿੰਘ ਚੰਨੀ ਹੋਣਾ ਦੇ ਉੱਪਰ ਜਿਹੜੀ ਹੈ ਮੋਹਰ ਲਗਾ ਦਿੱਤੀ ਗਈ ਹੈ ਚਰਨਜੀਤ ਸਿੰਘ ਚੰਨੀ ਹੋਣਾ ਦੇ ਵੱਲੋਂ ਹੁਣ ਸਵਾਲ ਇਹ ਹੈ ਕਿ ਕੀ ਨਵਜੋਤ ਸਿੰਘ ਸਿੱਧੂ ਦੀ ਨਾਰਾਜ਼ਗੀ ਪੂਰੀ ਤਰ੍ਹਾਂ ਦੇ ਨਾਲ ਦੂਰ ਹੋ ਗਈ ਹੈ ਕਿ ਜਾਂ ਅਜੇ ਵੀ ਗਿਲੇ ਸ਼ਿਕਵੇ ਜਿਹੜੇ ਨੇ ਉਹ ਬਾਕੀ ਨੇ ਅਜੇ ਥੋੜੀ ਜੀ ਅੜੀ ਬਾਕੀ ਹੈ ਇਹ ਪਹਿਲੇ ਹੀ ਦੱਸਦੀ ਹੈ ਕਿਉਂਕਿ ਅਜੇ ਸਿਰਫ ਐਡਵੋਕੇਟ ਜਨਰਲ ਦਾ ਜਿਹੜਾ ਆ ਉਹ ਅਸਤੀਫਾ ਮਨਜ਼ੂਰ ਕੀਤਾ ਗਿਆ ਅਜੇ ਡੀਜੀਪੀ ਸਹੋਤਾ ਸਾਹਿਬ ਆਪਣੇ ਅਹੁਦੇ ਤੇ ਬਰਕਰਾਰ ਨੇ ਜਿੱਦਣ ਡੀਜੀਪੀ ਸਹੋਤਾ ਹੋਰੀ ਆਪਣੇ ਅਹੁਦੇ ਤੋਂ ਹਟ ਜਾਣਗੇ ਯੂਪੀਐਸਸੀ ਦੇ ਪੈਨਲ ਦੇ ਵਿੱਚੋਂ ਉਹ ਲਿਸਟ ਆ ਜਾਏਗੀ ਤੇ ਨਵਾਂ ਡੀਜੀਪੀ ਨਿਯੁਕਤ ਕਰ ਦਿੱਤਾ ਜਾਏਗਾ ਤੇ ਫਿਰ ਉਹਦੇ ਤੋਂ ਬਾਅਦ ਜਿਹੜੀਆਂ ਆ ਮੈਨੂੰ ਲੱਗਦਾ ਕਿ ਸਾਰੀਆਂ ਨਾਰਾਜ਼ਗੀਆਂ ਦੂਰ ਹੋ ਜਾਣਗੀਆਂ ਤੇ ਫਿਰ ਸਿੱਧੂ ਦੇ ਲਈ ਇੱਕ ਜ਼ਿੰਮੇਵਾਰੀ ਵਾਲਾ ਕੰਮ ਹੋਏਗਾ ਕਿ ਹਾਂ ਭਾਈ ਤੁਹਾਡਾ ਕਿਆ ਮੰਨ ਲਿਆ ਸਰਕਾਰ ਨੇ ਹੁਣ ਤੁਸੀਂ ਦੱਸੋ ਕੀ ਕਰਦੇ ਆ ਤੁਸੀਂ ਕਿੰਨਾ ਕੁ ਸੰਗਠਨ ਨੂੰ ਮਜ਼ਬੂਤ ਕਰਨ ਲਈ ਜਿਹੜਾ ਉਹ ਘਰੋਂ ਬਾਹਰ ਨਿਕਲਦੇ ਹੋ ਕਿੰਨੀ ਕੁ ਤਰੱਦਦ ਜਿਹੜੇ ਉਹ ਕਰਦੇ ਨਜ਼ਰ ਆਉਂਦੇ ਆ ਕੱਲ ਐਡਵੋਕੇਟ ਜਨਰਲ ਦਾ ਅਸਤੀਫਾ ਮਨਜ਼ੂਰ ਕੀਤਾ ਗਿਆ ਔਰ ਲਗਭਗ ਤੈਅ ਮੰਨਿਆ ਜਾ ਰਿਹਾ ਸੀਗਾ ਇੱਥੋਂ ਤੱਕ ਵੀ ਹੋਇਆ ਕਿ ਕੈਬਨਿਟ ਦੀ ਮੀਟਿੰਗ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਨਾਲ ਇੱਕ ਮੀਟਿੰਗ ਵੀ ਹੁੰਦੀ ਹੈ ਚਰਨਜੀਤ ਸਿੰਘ ਚੰਨੀ ਹੋਰਾਂ ਦੀ ਤੇ ਲਗਭਗ ਉਹਦੇ ਵਿੱਚ ਹੀ ਗੱਲਾਂ ਹੋ ਗਈਆਂ ਸੀਗੀਆਂ ਕਿ ਭਾਈ ਤੁਹਾਡਾ ਕਿਹਾ ਅਸੀਂ ਪੂਰਾ ਕਰਨ ਲੱਗੇ ਆ ਐਡਵੋਕੇਟ ਜਨਰਲ ਦਾ ਅਸਤੀਫਾ ਮਨਜ਼ੂਰ ਕਰ ਲੈਣਾ ਸੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਉਹਦੇ ਤੋਂ ਬਾਅਦ ਆਪਾਂ ਇਕੱਠੇ ਬੈਠ ਕੇ ਪ੍ਰੈਸ ਕਾਨਫਰੰਸ ਕਰ ਦਾਂਗੇ ਤੇ ਤੁਸੀਂ ਵੀ ਆਪਣੀ ਨਾਰਾਜ਼ਗੀ ਹੁਣ ਦੂਰ ਕਰ ਲਓ ਪਰ ਹੋਇਆ ਵੀ ਉਂਝ ਜਿਵੇਂ ਕੈਬਨਿਟ ਦੀ ਮੀਟਿੰਗ ਖਤਮ ਹੁੰਦੀ ਹੈ ਚੰਨੀ ਤੇ ਸਿੱਧੂ ਦੋਨੋਂ ਇਕੱਠੇ ਆਣ ਕੇ ਬੈਠਦੇ ਤੇ ਇਸ ਵਾਰ ਮਨਪ੍ਰੀਤ ਜੀ ਇਹ ਬੜਾ ਧਿਆਨ ਦੇਣ ਵਾਲੀ ਗੱਲ ਹੈ ਕਿ ਇੱਕ ਪ੍ਰੈਸ ਕਾਨਫਰੰਸ ਸਾਂਝੀ ਨਵਜੋਤ ਸਿੰਘ ਸਿੱਧੂ ਤੇ ਚਰਨਜੀਤ ਸਿੰਘ ਚੰਨੀ ਨੇ ਅਜੇ ਚੰਦ ਕੁ ਦਿਨ ਪਹਿਲਾਂ ਕੀਤੀ ਸੀ ਉਹਦੇ ਵਿੱਚ ਕਾਲਾ ਚਿੱਟਾ ਨਜ਼ਰ ਆਇਆ ਸੀਗਾ ਮਤਲਬ ਚੰਨੀ ਹੋਰਾਂ ਦੇ ਐਨ ਸਫੇਦ ਕੱਪੜੇ ਤੇ ਸਿੱਧੂ ਹੋਰਾਂ ਦੇ ਐਨ ਕਾਲੇ ਕੱਪੜੇ ਤੇ ਕਾਲੇ ਕੱਪੜੇ ਦੇ ਨਾਲ ਵਿਰੋਧ ਜਤਾਉਣ ਦੀ ਵੀ ਕਹਿੰਦੇ ਇੱਕ ਸੰਕੇਤਕ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹ ਬੋਲੇ ਵੀ ਇਸੇ ਤਰੀਕੇ ਨਾਲ ਸੀਗਾ ਚੰਨੀ ਦਾ ਰੌਂ ਥੋੜਾ ਜਿਹਾ ਤਲਖ ਸੀਗਾ ਮਾਕਰਾ ਨਰਮ ਸੀਗਾ ਤੇ ਸਿੱਧੂ ਦਾ ਰੌਂ ਤਲਖ ਸੀਗਾ ਤੱਤਾ ਸੀਗਾ ਪਰ ਕੱਲ ਨਵਜੋਤ ਸਿੰਘ ਸਿੱਧੂ ਥੋੜਾ ਜਿਹਾ ਨਰਮੀ ਦੇ ਨਾਲ ਪੇਸ਼ ਆਉਂਦੇ ਨਜ਼ਰ ਆਏ ਥੋੜਾ ਠਰਮੇ ਨਾਲ ਗੱਲ ਕਰਦੇ ਨਜ਼ਰ ਆਏ ਔਰ ਨਾਲ ਦੀ ਨਾਲ ਉਹਨਾਂ ਨੇ ਤਾਰੀਫ ਵੀ ਕੀਤੀ ਚੰਨੀ ਸਾਹਿਬ ਦੀ ਕਿਉਂ ਕੀਤੀ ਕਿਉਂਕਿ ਉਹਨਾਂ ਦੀ ਗੱਲ ਮੰਨ ਲਈ ਗਈ ਐਡਵੋਕੇਟ ਜਨਰਲ ਦਾ ਅਸਤੀਫਾ ਜਿਹੜਾ ਉਹ ਮਨਜ਼ੂਰ ਕਰ ਲਿਆ ਗਿਆ ਹੁਣ ਗੱਲ ਟਿੱਕੀ ਹੋਈ ਹੈ ਡੀਜੀਪੀ ਦੇ ਉੱਤੇ ਤੇ ਜਿੱਦਣ ਡੀਜੀਪੀ ਬਦਲਿਆ ਗਿਆ ਮੈਨੂੰ ਲੱਗਦਾ ਕਿ ਸਾਰੇ ਗੁੱਸੇ ਗਲੇ ਦੂਰ ਹੋ ਜਾਣੇ ਹੁਣ ਕਈ ਲੋਕ ਸਵਾਲ ਕਰਦੇ ਕਿ ਜੀ
ਚੰਨੀ ਦੇ ਮਰਜ਼ੀ ਦੇ ਲਾਏ ਜਾਣਗੇ ਬੰਦੇ ਹੁਣ ਜਾਂ ਸਿੱਧੂ ਦੀ ਮਰਜ਼ੀ ਦੇ ਬੰਦੇ ਲਾਏ ਜਾਣਗੇ? ਬੰਦੇ ਹੁਣ ਵੀ ਜਿਹੜਾ ਉਹ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਲਾਉਣੇ ਆ ਲਗਭਗ ਤੈਅ ਹੋ ਚੁੱਕਾ ਆ, ਸਿੱਧੂ ਦੀ ਮਰਜ਼ੀ ਦੇ ਬੰਦੇ ਨਹੀਂ ਲਾਏ ਜਾਣੇ, ਕਿਉਂਕਿ ਸਿਧਾਰਥ ਚੱਟੋਪਾਧਿਆ ਨੂੰ ਡੀਜੀਪੀ ਲਾਉਣ ਦੀ ਸਿਫਾਰਿਸ਼ ਸਿੱਧੂ ਵੱਲੋਂ ਕੀਤੀ ਜਾ ਰਹੀ ਹੈ, ਇਹ ਚਰਚਾਵਾਂ ਚੱਲਦੀਆਂ ਪਈਆਂ ਨੇ। ਜਾਂ ਫਿਰ ਪਟਵਾਲੀਆ ਸਾਹਿਬ ਨੂੰ ਐਡਵੋਕੇਟ ਜਨਰਲ ਲਾਉਣ ਦੀ ਗੱਲ ਕੀਤੀ ਜਾ ਰਹੀ ਸੀਗੀ, ਪਰ ਇਹਨਾਂ ਦੋਨਾਂ ਨਾਵਾਂ ਤੇ ਸਰਕਾਰ ਵਿਚਾਰ ਨਹੀਂ ਕਰ ਰਹੀ, ਇਹਨਾਂ ਤੋਂ ਹਟ ਕੇ ਵਿਚਾਰਾਂ ਦੀ ਜਿਹੜੀ ਉਹ ਗੱਲ ਕਰ ਰਹੀ ਹੈ, ਹੋਰ ਨਾਵਾਂ ਦੀ ਚਰਚਾ ਚੱਲਦੀ ਪਈ ਆ। ਲੱਗਦਾ ਕਿ ਇੱਕ ਦੋ ਦਿਨ ਦੇ ਵਿੱਚ ਇਹ ਵੀ ਫਾਈਨਲ ਹੋ ਜਾਏਗਾ ਕਿ ਨਵਾਂ ਐਡਵੋਕੇਟ ਜਨਰਲ ਕੌਣ ਹੋਏਗਾ, ਤੇ ਡੀਜੀਪੀ ਦੀ ਸੂਚੀ ਜਿਹੜੀ ਆ ਉਹ ਵੀ ਬਹੁਤ ਛੇਤੀ ਜਿਹੜੀ ਆ ਉਹ ਆ ਜਾਏਗੀ, ਤੇ ਉਹਦੇ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਦੀ ਸਾਰੀ ਨਾਰਾਜ਼ਗੀ ਦੂਰ ਹੁੰਦੀ ਹੈ, ਤੇ ਫਿਰ ਕਿੱਦਾਂ ਖੁੱਲ ਕੇ ਮੈਦਾਨ 'ਚ ਆਉਂਦੇ ਆ ਤੇ ਕਿਸ ਤਰੀਕੇ ਨਾਲ ਅਗਲੀਆਂ ਗਤੀਵਿਧੀਆਂ ਤੋਰਦੇ, ਕਿਉਂਕਿ ਹੁਣ ਜ਼ਿੰਮੇਵਾਰੀਆਂ ਵੱਡੀਆਂ, ਸਮਾਂ ਥੋੜਾ, ਸੰਗਠਨ ਤਿਆਰ ਕਰਨਾ, ਸੰਗਠਨ ਨੂੰ ਮਜ਼ਬੂਤ ਕਰਨਾ, ਚੋਣ ਮੈਦਾਨ 'ਚ ਨਿਤਰਨਾ, ਚੋਣ ਰਣਨੀਤੀਆਂ ਤੈਅ ਕਰਨੀਆਂ, ਉਮੀਦਵਾਰਾਂ ਦੀ ਚੋਣ ਕਰਨੀ, ਟਿਕਟਾਂ ਦੀ ਵੰਡ ਕਰਨੀ, ਉਹ ਟਿਕਟਾਂ ਕਿਹਨੂੰ ਦੇਣੀਆਂ, ਕਿਹਨੂੰ ਦਿੱਤੀ ਇੱਕ ਹਲਕੇ 'ਚ ਤਾਂ ਦੂਜਾ ਨਾਰਾਜ਼ ਨਹੀਂ ਹੋਏਗਾ, ਇਹ ਚੀਜ਼ਾਂ ਦਾ ਧਿਆਨ ਰੱਖਣਾ, ਟੁੱਟ ਭੱਜ ਨਾ ਹੋਵੇ ਪਾਰਟੀ 'ਚ, ਇਸ ਚੀਜ਼ ਦਾ ਧਿਆਨ ਰੱਖਣਾ, ਜਿੱਤ ਕੌਣ ਸਕਦਾ ਹੈ ਇਸ ਚੀਜ਼ ਦਾ ਧਿਆਨ ਰੱਖਣਾ। ਬੜੇ ਕੰਮ ਨੇ ਮਨਪ੍ਰੀਤ ਜੀ ਜਿਹੜੇ ਕਰਨੇ ਅਜੇ ਬਾਕੀ ਹੈ। ਉਮੀਦ ਰੱਖਦੇ ਹਾਂ ਕਿ ਕੱਲ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਹੁਣ ਨਵਜੋਤ ਸਿੰਘ ਸਿੱਧੂ ਇਹ ਕੰਮ ਕਰਦੇ ਸਾਨੂੰ ਨਜ਼ਰ ਆਉਣਗੇ। ਬਿਲਕੁਲ ਜਸਵੀਰ ਜੀ, ਟੁੱਟ ਭੱਜ ਜਿਹੜੀ ਆ ਉਹ ਕਾਂਗਰਸ ਪਾਰਟੀ ਹੁਣ ਬਚਾਉਣਾ ਜਿਹੜੀ ਹੈ ਉਹ ਚਾਹੁੰਦੀ ਹੈ। ਅੱਛਾ, ਪਰਸੋਂ ਜਦੋਂ ਮੀਟਿੰਗ ਹੋਈ ਆ ਹਰੀਸ਼ ਚੌਧਰੀ ਹੁਣੇ, ਚਾਹੇ ਚਰਨਜੀਤ ਸਿੰਘ ਚੰਨੀ ਹੋਣਾ ਦੇ ਨਾਲ ਨਵਜੋਤ ਸਿੰਘ ਸਿੱਧੂ ਦੀ, ਕਿ ਉਦੋਂ ਇਹਨਾਂ ਦੇ ਵਿੱਚ ਪੂਰੀ ਸਹਿਮਤੀ ਨਹੀਂ ਬਣੀ? ਕਿਉਂਕਿ ਕੱਲ ਕਹਿ ਰਹੇ ਨੇ ਕਿ ਮੀਟਿੰਗ ਪ੍ਰੈਸ ਕਾਨਫਰੰਸ ਦੇ ਵਿੱਚ ਸ਼ਾਮਲ ਕਰਨ ਦੇ ਲਈ ਨਵਜੋਤ ਸਿੰਘ ਸਿੱਧੂ ਹੋਣਾ ਦੇ ਲਈ ਸਪੈਸ਼ਲ ਜਿਹੜਾ ਸੀਗਾ ਉਹ ਹੈਲੀਕਾਪਟਰ ਭੇਜਿਆ ਗਿਆ, ਨਾਲ ਇੱਕ ਮੰਤਰੀ ਨੂੰ ਭੇਜਿਆ ਗਿਆ ਕਿ ਨਵਜੋਤ ਸਿੰਘ ਸਿੱਧੂ ਹੋਣਾ ਨੂੰ ਲੈ ਕੇ ਆਓ। ਕੀ ਇਹਨਾਂ ਦੇ ਮਨਾਂ ਦੇ ਵਿੱਚ ਜਾਂ ਕੋਈ ਸ਼ੱਕ ਸੀਗਾ ਕਿ ਨਵਜੋਤ ਸਿੰਘ ਸਿੱਧੂ ਲੇਟ ਹੋ ਜਾਣਗੇ ਜਾਂ ਪਹੁੰਚਣ ਨਾ, ਇਸ ਕਾਰਨ ਹੈਲੀਕਾਪਟਰ ਭੇਜਿਆ ਗਿਆ? ਅਸਲ ਚ ਮਨਪ੍ਰੀਤ ਜੀ 5-6 ਮੀਟਿੰਗਾਂ ਹੋ ਰਹੀਆਂ ਨੇ ਪਿਛਲੇ 36 ਘੰਟਿਆਂ ਚ, 5-6 ਮੀਟਿੰਗਾਂ 36 ਘੰਟਿਆਂ ਚ ਹੋਈਆਂ। ਤੁਹਾਨੂੰ ਯਾਦ ਹੋਣਾ ਆ ਕਿ ਇੱਕ ਮੀਟਿੰਗ ਜਿਹੜੀ ਆ ਉਹ ਹੋਈ ਜਿੱਦਣ ਵਿਧਾਨ ਸਭਾ ਦਾ ਇਜਲਾਸ ਸੀ ਪਹਿਲੇ ਦਿਨ, ਉਹ ਮੀਟਿੰਗ ਹੋਈ, ਉਹਦੇ ਤੋਂ ਬਾਅਦ ਜਿਹੜੀਆਂ ਦੋ ਮੀਟਿੰਗਾਂ ਹੋਈਆਂ, ਇੱਕ ਮੀਟਿੰਗ ਕੀਤੀ ਹੈ ਚਰਨਜੀਤ ਸਿੰਘ ਚੰਨੀ, ਹਰੀਸ਼ ਚੌਧਰੀ ਤੇ ਨਾਲ ਪ੍ਰਗਟ ਸਿੰਘ ਹੋਰਾਂ ਨੇ, ਉਹਦੇ ਤੋਂ ਬਾਅਦ ਇੱਕ ਮੀਟਿੰਗ ਕੀਤੀ ਗਈ ਆ ਨਵਜੋਤ ਸਿੰਘ ਸਿੱਧੂ ਦੇ ਨਾਲ, ਉਹ ਮੀਟਿੰਗ ਹੋਈ ਹੈ, ਉਹਦੇ ਤੋਂ ਪਹਿਲਾਂ ਇੱਕ ਮੀਟਿੰਗ ਹੋਈ, ਫਿਰ ਇਹ ਕੈਬਨਿਟ ਦੀ ਮੀਟਿੰਗ ਤੋਂ ਪਹਿਲਾਂ ਵੀ ਦੱਸਿਆ ਜਾ ਰਿਹਾ ਕਿ ਵਿਧਾਨ ਸਭਾ ਦੇ ਜਿਹੜਾ ਉਹ ਅੰਦਰ ਇੱਕ ਮੀਟਿੰਗ ਚਰਨਜੀਤ ਸਿੰਘ ਚੰਨੀ, ਨਵਜੋਤ ਸਿੰਘ ਸਿੱਧੂ ਤੇ ਹਰੀਸ਼ ਚੌਧਰੀ ਦੇ ਦਰਮਿਆਨ ਹੋਈ ਹੈ, ਉਹ ਮੀਟਿੰਗ ਹੋਈ, ਉਹਦੇ ਤੋਂ ਬਾਅਦ ਇੰਨੀਆਂ ਮੀਟਿੰਗਾਂ ਹੋਣ ਤੋਂ ਬਾਅਦ ਗੱਲ ਦੀ ਜਿਹੜੀ ਸਹਿਮਤੀ ਬਣੀ। ਦਰਅਸਲ ਕੱਲ ਨਵਜੋਤ ਸਿੰਘ ਸਿੱਧੂ ਹੁਰੀ ਕਰਤਾਰਪੁਰ ਕੋਰੀਡੋਰ ਖੁਲਵਾਉਣ ਲਈ ਉੱਥੇ ਡੇਰਾ ਬਾਬਾ ਨਾਨਕ ਗਏ ਸੀਗੇ, ਉੱਥੇ ਅਰਦਾਸ ਕਰਨ ਲਈ ਗਏ ਸੀ ਕਿ ਇਹ ਕੋਰੀਡੋਰ ਖੁੱਲ ਜਾਵੇ, ਤੇ ਉੱਥੋਂ ਵਾਪਸੀ ਜਿਹੜੀ ਹੈ ਇਸ ਪ੍ਰੈਸ ਕਾਨਫਰੰਸ ਲਈ ਛੇਤੀ ਜਿਹੜੀ ਆ ਉਹ ਥੋੜੀ ਜਿਹੀ ਕਿਹਾ ਜਾ ਰਿਹਾ ਸੀਗਾ ਕਿ ਸੰਭਵ ਨਹੀਂ ਹੋਣੀ, ਇਸੇ ਕਰਕੇ ਜਿਹੜਾ ਉਹ ਚੌਪਰ ਭੇਜਿਆ ਗਿਆ ਤੇ ਨਵਜੋਤ ਸਿੰਘ ਸਿੱਧੂ ਨੂੰ ਵਾਪਸ ਲਿਆਂਦਾ ਗਿਆ। ਔਰ ਇੱਕ ਗੱਲ ਤਾਂ ਇਹ ਵੀ ਨਿਕਲ ਕੇ ਆਈ ਹੈ ਕਿ ਜਦੋਂ ਚੌਪਰ ਦੇ ਰਾਹੀਂ ਚੰਡੀਗੜ੍ਹ ਆ ਗਏ ਨੇ ਨਵਜੋਤ ਸਿੰਘ ਸਿੱਧੂ, ਆਪਣੀ ਗੱਡੀ 'ਚ ਚੰਨੀ ਹੋਰਾਂ ਦੇ ਕੋਲ ਨਹੀਂ ਪਹੁੰਚੇ, ਬਲਕਿ ਕਿਸੇ ਅਫਸਰ ਦੀ ਗੱਡੀ ਦੇ ਵਿੱਚ ਬੈਠ ਕੇ ਥੋੜਾ ਜਿਹਾ ਬਚ ਬਚਾ ਕਰਕੇ ਜਿਹੜਾ ਉਹ ਚੰਨੀ ਹੋਰਾਂ ਨਾਲ ਮੀਟਿੰਗ ਕਰਨ ਲਈ ਪਹੁੰਚੇ ਆ, ਜਨਤਕ ਹੋ ਕੇ ਨਹੀਂ ਗਏ। ਹਾਲਾਂਕਿ ਖਬਰਾਂ ਫੇਰ ਵੀ ਨਿਕਲ ਆਈਆਂ, ਭਾਵੇਂ ਜਿੰਨਾ ਮਰਜ਼ੀ ਬਚ ਬਚਾ ਕਰਕੇ ਕਰਨ ਦੀ ਕੋਸ਼ਿਸ਼ ਕੀਤੀ ਗਈ। ਸੋ ਕੱਲ 5-6 ਮੀਟਿੰਗਾਂ ਤੋਂ ਬਾਅਦ ਇੱਥੋਂ ਤੱਕ ਗੱਲ ਪਹੁੰਚੀ ਹੈ, ਇਹ ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਚੱਲਿਆ। ਸ਼ਾਇਦ ਕਿਤੇ ਪਹਿਲਾਂ 2-3 ਮੀਟਿੰਗਾਂ ਦੇ ਵਿੱਚ ਚੰਨੀ ਸਾਹਿਬ ਨੂੰ ਲੱਗਦਾ ਸੀਗਾ ਕਿ ਨਹੀਂ ਕੰਮ ਔਖਾ ਆ, ਸਿੱਧੂ ਹੁਰੀ ਮੰਨਦੇ ਨਹੀਂ ਆ, ਤੇ ਕਿਤੇ ਆਖਰੀ ਪਲਾਂ ਦੇ ਵਿੱਚ ਜਾ ਕੇ ਵੀ ਕੰਮ ਖਰਾਬ ਨਾ ਹੋ ਜਾਵੇ, ਕਿਉਂਕਿ ਚੋਣਾਂ ਦੇ ਦੌਰ 'ਚ ਕੋਈ ਵੀ ਰਿਸਕ ਲੈਣਾ ਨਹੀਂ ਚਾਹੁੰਦੀ, ਨਾ ਸਰਕਾਰ, ਨਾ ਪਾਰਟੀ, ਨਾ ਹਾਈਕਮਾਨ, ਤੇ ਸਿੱਧੂ ਹੋਰੀ ਵੀ ਰਿਸਕ ਨਹੀਂ ਲੈਣਾ ਚਾਹੁੰਦੇ, ਇਹਦੇ 'ਚ ਵੀ ਕੋਈ ਸ਼ੱਕ ਨਹੀਂ ਆ। ਤੇ ਇਸੇ ਕਰਕੇ ਬਕਾਇਦਾ ਚੌਪਰ ਭੇਜਿਆ ਗਿਆ ਔਰ ਇਸ ਪ੍ਰੈਸ ਕਾਨਫਰੰਸ ਲਈ ਉਹਨਾਂ ਨੂੰ ਸਮੇਂ ਸਿਰ ਇੱਥੇ ਚੰਡੀਗੜ੍ਹ ਲਿਆਂਦਾ ਗਿਆ। ਮਨਪ੍ਰੀਤ ਜੀ ਬਿਲਕੁਲ, ਜਸਵੀਰ ਜੀ ਜਿੱਥੇ ਮੈਨੂੰ ਲੱਗਦਾ ਕਿ ਕਾਂਗਰਸ ਦੀ ਆਪਣੇ ਜਿਹੜੀ ਲੀਡਰਸ਼ਿਪ ਦਾ ਜਿਹੜਾ ਨਵਜੋਤ ਸਿੰਘ ਸਿੱਧੂ ਵੱਲ ਧਿਆਨ ਆ ਉਹਨਾਂ ਨੂੰ ਖੁਸ਼ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਧਰ ਵਿਰੋਧੀ ਪਾਰਟੀਆਂ ਦਾ ਵੀ ਧਿਆਨ ਇਸ ਸਮੇਂ ਨਵਜੋਤ ਸਿੰਘ ਸਿੱਧੂ ਦੇ ਉੱਪਰ ਟਿਕਿਆ ਹੋਇਆ ਹੈ। ਪਿਛਲੇ ਦਿਨੀ ਜਦੋਂ ਪ੍ਰੈਸ ਕਾਨਫਰੰਸ ਕੀਤੀ ਗਈ ਤਾਂ ਵਿਕਰਮ ਮਜੀਠੀਆ ਹੋਣਾ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਦੀ ਆਮ ਆਦਮੀ ਪਾਰਟੀ ਦੇ ਵਿੱਚ ਜਾਣ ਦੀ ਤਿਆਰੀ ਹੈ। ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਨੂੰ ਸੀਐਮ ਦਾ ਚਿਹਰਾ ਨਹੀਂ ਸੀ ਮਿਲਦਾ ਪਿਆ, ਹੁਣ ਨਵਜੋਤ ਸਿੰਘ ਸਿੱਧੂ ਜਿਹੜਾ ਉਹ ਸੀਐਮ ਦਾ ਚਿਹਰਾ ਮਿਲ ਗਿਆ, ਜਿਸ ਤੋਂ ਬਾਅਦ ਨਵਜੋਤ ਕੌਰ ਸਿੱਧੂ ਹੋਣਾ ਨੇ ਆੜੇ ਹੱਥੀ ਲਿਆ ਵਿਕਰਮ ਸਿੰਘ ਮਜੀਠੀਆ ਹੋਣਾ ਨੂੰ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਤਿੱਖੇ ਸ਼ਬਦੀ ਹਮਲੇ ਕੀਤੇ ਗਏ ਨੇ, ਕੀ ਕੁਝ ਗੱਲਬਾਤ ਹੋਈ ਹੈ ਦੋਵਾਂ ਦੇ ਵਿਚਕਾਰ? ਮਨਪ੍ਰੀਤ ਜੀ ਇਹ ਬਹੁਤ ਦਿਲਚਸਪ, ਕੱਲ ਬਿਆਨਬਾਜ਼ੀਆਂ ਜਿਹੜੀਆਂ ਉਹ ਦੋਨਾਂ ਧਿਰਾਂ ਵੱਲੋਂ ਕੀਤੀਆਂ ਗਈਆਂ।
ਵਿਕਰਮ ਜੀਠੀਆ ਨੇ ਜਿੱਥੇ ਇਹ ਕਿਹਾ ਕਿ ਆਮ ਆਦਮੀ ਪਾਰਟੀ ਦਾ 2022 ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਨਵਜੋਤ ਸਿੰਘ ਸਿੱਧੂ ਹੀ ਹੈ, ਇਹਨੇ ਹੁਣ ਕਾਂਗਰਸ 'ਚ ਰਹਿਣਾ ਨਹੀਂ ਹੈ, ਬਸ ਅੱਜ ਭਲਕ ਕਾਂਗਰਸ ਤੋਂ ਦੌੜੇ ਹੀ ਲਓ। ਇੱਕ ਪਾਸੇ ਉਹ ਇਹ ਦਾਅਵਾ ਕਰ ਰਹੇ ਸੀ, ਹਾਲਾਂਕਿ ਇਹ ਬੜੀ ਦਿਲਚਸਪ ਗੱਲ ਹੈ ਕਿ ਨਵਜੋਤ ਸਿੰਘ ਸਿੱਧੂ ਵਿਕਰਮ ਮਜੀਠੀਆ ਦਾ ਨਾਮ ਨਹੀਂ ਲੈਂਦੇ ਤੇ ਵਿਕਰਮ ਮਜੀਠੀਆ ਨਵਜੋਤ ਸਿੰਘ ਸਿੱਧੂ ਦਾ ਨਾਮ ਨਹੀਂ ਲੈਂਦਾ, ਬਸ ਇਸ਼ਾਰਿਆਂ ਇਸ਼ਾਰਿਆਂ ਨਾਲ ਗੱਲ ਕਰਦੇ ਆ। ਜਦੋਂ ਸਿੱਧੂ ਨੇ ਮਜੀਠੀਆ ਬਾਰੇ ਗੱਲ ਕਰਨੀ ਹੁੰਦੀ ਹੈ ਤੇ 6 ਫੁੱਟ 4 ਇੰਚ ਦਾ ਬੰਦਾ ਕਹਿੰਦਾ ਆ, ਤੇ ਜਦੋਂ ਮਜੀਠੀਆ ਨੇ ਸਿੱਧੂ ਬਾਰੇ ਗੱਲ ਕਰਨੀ ਹੁੰਦੀ ਤੇ ਠੋਕੋ ਤਾਲੀ ਕਹਿ ਕੇ ਬਸ ਗੱਲ ਖਤਮ ਕਰ ਦਿੰਦੇ, ਨਾਮ ਨਹੀਂ ਲੈਂਦੇ ਇੱਕ ਦੂਜੇ ਦਾ, ਏਦਾਂ ਸਿੱਧੇ ਰੂਪ 'ਚ ਇੱਕ ਦੂਜੇ ਤੇ ਨਿਸ਼ਾਨੇ ਬਿੰਨਦੇ ਆ। ਹੁਣ ਜਦੋਂ ਵਿਕਰਮ ਮਜੀਠੀਆ ਨੇ ਇਹ ਨਿਸ਼ਾਨਾ ਬਿੰਨਿਆ ਕਿ ਭਾਈ ਆਮ ਆਦਮੀ ਪਾਰਟੀ 'ਚ ਜਾ ਰਿਹਾ ਨਵਜੋਤ ਸਿੰਘ ਸਿੱਧੂ, ਉਹਨੇ ਹੁਣ ਕਾਂਗਰਸ 'ਚ ਰਹਿਣਾ ਨਹੀਂ ਹੈ ਤੇ ਮੁੱਖ ਮੰਤਰੀ ਦੇ ਚਿਹਰੇ ਦਾ ਉਮੀਦਵਾਰ ਵੀ ਉਹੀ ਹੋਏਗਾ ਆਪ ਵੱਲੋਂ, ਹੁਣ ਜਦੋਂ ਆਹ ਬਿਆਨਬਾਜ਼ੀ ਮੀਡੀਆ ਦੇ ਰਾਹੀਂ ਸਿੱਧੂ ਜੋੜੇ ਕੋਲ ਪਹੁੰਚਦੀ ਹੈ ਤੇ ਨਵਜੋਤ ਸਿੰਘ ਸਿੱਧੂ ਤਾਂ ਇਹਦੇ ਉੱਤੇ ਕੋਈ ਪ੍ਰਤੀਕਿਰਿਆ ਨਹੀਂ ਦਿੰਦੇ, ਉਹ ਤਾਂ ਚੁੱਪ ਰਹਿੰਦੇ ਆ, ਉਹ ਨਹੀਂ ਇਹਦੇ ਇਸ ਪਾਸੇ ਵੱਲ ਜਾਂਦੇ। ਨਵਜੋਤ ਕੌਰ ਸਿੱਧੂ ਜ਼ਰੂਰ ਇਸ ਮਾਮਲੇ ਦੇ ਉੱਤੇ ਪ੍ਰਤੀਕਿਰਿਆ ਦਿੰਦੀ, ਜਿਸ ਤਰੀਕੇ ਨਾਲ ਠੋਕਵਾਂ ਜਵਾਬ ਨਵਜੋਤ ਕੌਰ ਸਿੱਧੂ ਵੱਲੋਂ ਆਉਂਦਾ ਆ, ਮੇਰਾ ਖਿਆਲ ਹੈ ਕਿ ਇਹ ਆਪਣੇ ਆਪ ਦੇ ਵਿੱਚ ਬਹੁਤ ਮਹੱਤਵਪੂਰਨ ਹੈ ਕਿ ਜਦੋਂ ਨਵਜੋਤ ਕੌਰ ਸਿੱਧੂ ਇਹ ਕਹਿ ਦਿੰਦੀ ਹੈ ਕਿ ਪਹਿਲੀ ਗੱਲ ਕਹਿੰਦੀ ਆਮ ਆਦਮੀ ਪਾਰਟੀ 'ਚ ਨਵਜੋਤ ਸਿੰਘ ਸਿੱਧੂ ਨਹੀਂ ਜਾ ਰਿਹਾ, ਪਾਰਟੀ ਛੱਡ ਕੇ ਨਹੀਂ ਜਾ ਰਿਹਾ, ਉਹ ਕਹਿੰਦੇ ਤੁਸੀਂ ਕਹਿੰਦੇ ਆ ਕਿ ਆਮ ਆਦਮੀ ਪਾਰਟੀ 'ਚ ਜਾ ਰਿਹਾ, ਕਹਿੰਦੇ ਮੈਂ ਕਹਿੰਦੀ ਹਾਂ ਕਿ ਆਮ ਆਦਮੀ ਪਾਰਟੀ ਦੇ ਕਈ ਵਿਧਾਇਕ ਆ ਜਿਹੜੇ ਸਾਡੇ ਸੰਪਰਕ 'ਚ ਆ ਰਹੇ ਆ ਤੇ ਅਸੀਂ ਆਮ ਆਦਮੀ ਪਾਰਟੀ ਨੂੰ ਕਹਿੰਦੇ ਕਿ ਆਪਣੇ ਵਿਧਾਇਕ ਸੰਭਾਲ ਕੇ ਰੱਖੋ ਭਾਈ, ਨਹੀਂ ਤਾਂ ਇਧਰਲੇ ਸਾਡੇ ਵਾਲੇ ਪਾਸੇ ਨੂੰ ਸਾਡੇ ਵਾਲੇ ਪਾਲੇ 'ਚ ਆ ਰਹੇ ਆ। ਉਹ ਕਹਿੰਦੇ ਉਧਰੋਂ ਸਗਾ ਬੰਦੇ ਟੁੱਟ ਕੇ ਆ ਰਹੇ, ਇਧਰੋਂ ਕੋਈ ਟੁੱਟ ਕੇ ਨਹੀਂ ਜਾ ਰਿਹਾ। ਇੱਕ ਗੱਲ, ਦੂਜੀ ਗੱਲ, ਜਿਹੜਾ ਜੋਤ ਕੌਰ ਸਿੱਧੂ ਦੇ ਵੱਲੋਂ ਇਹ ਪਲਟਵਾਂ ਵਾਰ ਨਸ਼ੇ ਦੇ ਮਾਮਲੇ 'ਚ ਹੈ, ਨਵਜੋਤ ਕੌਰ ਸਿੱਧੂ ਨੇ ਕੱਲ ਇਹ ਦਾਅਵਾ ਕੀਤਾ ਹੈ ਕਿ ਮੈਂ ਉਹ ਐਸਟੀਐਫ ਦੀ ਰਿਪੋਰਟ ਪੜ੍ਹੀ ਹੈ ਤੇ ਉਸ ਐਸਟੀਐਫ ਦੀ ਰਿਪੋਰਟ ਦੇ ਵਿੱਚ ਪਹਿਲੇ ਵਿਕਰਮ ਮਜੀਠੀਏ ਦਾ, ਜਗਦੀਸ਼ ਭੋਲੇ ਨੇ ਇਸ ਮਾਮਲੇ 'ਚ ਵਿਕਰਮ ਮਜੀਠੀਏ ਦਾ ਨਾਮ ਲਿਆ ਆ। ਹੁਣ ਐਸਟੀਐਫ ਦੀ ਰਿਪੋਰਟ ਬਾਕੀ ਲੋਕ ਤਾਂ ਕਹਿੰਦੇ ਆ ਜੀ ਕਿ ਇਹ ਅਦਾਲਤ 'ਚ ਪਈ ਹੈ, ਐਡਵੋਕੇਟ ਜਨਰਲ ਕਹਿੰਦੇ ਅਦਾਲਤ 'ਚ ਪਈ ਹੈ, ਸਰਕਾਰ ਕਹਿੰਦੀ ਅਦਾਲਤ 'ਚ ਪਈ ਹੈ ਕਿ ਅਦਾਲਤ ਦੀ ਇਜਾਜ਼ਤ ਨਾਲ ਹੀ ਖੁੱਲਣੀ ਹੈ, ਤੇ ਉਹ ਰਿਪੋਰਟ ਖੁੱਲਣ ਤੋਂ ਪਹਿਲਾਂ ਬੀਬਾ ਨਵਜੋਤ ਕੌਰ ਸਿੱਧੂ ਨੇ ਕਿੱਥੋਂ ਪੜ੍ਹ ਲਈ, ਕਿਵੇਂ ਪੜ੍ਹ ਲਈ? ਔਰ ਹੈਰਾਨੀ ਇਸ ਗੱਲ ਦੀ ਹੈ ਕਿ ਇਹਦੇ ਤੋਂ ਪਹਿਲਾਂ ਇੱਕ ਵਾਰ ਨਵਜੋਤ ਸਿੰਘ ਸਿੱਧੂ ਵੀ ਕੁਝ ਪੰਨੇ ਮੀਡੀਆ ਦੇ ਸਾਹਮਣੇ ਰੱਖ ਚੁੱਕੇ ਕਿ ਆਹ ਉਸੇ ਰਿਪੋਰਟ ਦਾ ਹਿੱਸਾ ਨੇ ਐਸਟੀਐਫ ਜੀ ਦਾ ਜਿਹੜੇ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ, ਤੇ ਇਹਦੇ ਵਿੱਚ ਉਹ ਦਾਅਵਾ ਕਰਕੇ ਕਹਿੰਦੇ ਕਿ ਇਹਦੇ ਵਿੱਚ ਨਾਮ ਜਿਹੜੇ ਪਾਸੇ ਨੂੰ ਜਾਂਦਾ ਉਹ 6 ਫੁੱਟ 4 ਇੰਚ ਵਾਲੇ ਬੰਦੇ ਦੇ ਨਾਮ ਵੱਲ ਇਸ਼ਾਰਾ ਕਰਕੇ ਕਹਿੰਦੇ ਕਿ ਉਹਦਾ ਨਾਮ ਇਹਦੇ ਵਿੱਚ ਆਉਂਦਾ ਹੈ, ਉਹ ਵੀ ਇਹ ਦਾਅਵਾ ਕਰਦੇ ਆ। ਨਵਜੋਤ ਕੌਰ ਸਿੱਧੂ ਦਾਅਵਾ ਕਰਦੀ ਹੈ ਕਿ ਮੈਂ ਪੜ੍ਹੀ ਹੈ, ਪਰ ਲੋਕਾਂ ਦੇ ਸਾਹਮਣੇ ਅਜੇ ਤੱਕ ਇਹ ਰਿਪੋਰਟ ਖੁੱਲ ਕੇ ਨਹੀਂ ਆਈ। ਇਹ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਪੂਰੀ ਸਰਕਾਰ, ਪੁਲਿਸ ਤੇ ਨਿਆਂ ਦੀ ਟੀਮ ਜਿਹੜੀ ਹੈ ਉਹ ਕਹਿੰਦੀ ਹੈ ਕਿ ਅਦਾਲਤ ਦੀ ਇਜਾਜ਼ਤ ਤੋਂ ਬਾਅਦ ਬਿਨਾਂ ਰਿਪੋਰਟ ਨਹੀਂ ਖੁੱਲਣੀ, ਤੇ ਸਿੱਧੂ ਜੋੜਾ ਦੋਨੋਂ ਹੀ ਕਹਿੰਦੇ ਕਿ ਅਸੀਂ ਰਿਪੋਰਟ ਪੜ੍ਹੀ ਹੈ ਤੇ ਉਹਦੇ ਵਿੱਚ ਆਹ ਕੁਝ ਹੈਗਾ। ਇਹ ਥੋੜਾ ਜਿਹਾ ਮੈਨੂੰ ਲੱਗਦਾ ਕਿ ਹੈਰਾਨ ਕਰਨ ਵਾਲੀ ਗੱਲ ਹੈ, ਪਰ ਇਹ ਨਿਸ਼ਾਨਾ ਬਿੰਨ ਕੇ ਸਿੱਧੇ ਤੌਰ ਤੇ ਨਵਜੋਤ ਕੌਰ ਸਿੱਧੂ ਨੇ ਵਿਕਰਮ ਮਜੀਠੀਆ ਨੂੰ ਆਪਣੇ ਨਿਸ਼ਾਨੇ ਤੇ ਲਿਆ ਆ, ਔਰ ਸ਼ਾਇਦ ਇਹ ਇਸ਼ਾਰਾ ਵੀ ਦਿੱਤਾ ਆ ਕਿ ਤੁਸੀਂ ਜੇ ਸਾਨੂੰ ਘੇਰੋਗੇ ਤੇ ਮੁੱਦੇ ਸਾਡੇ ਕੋਲ ਵੀ ਬਹੁਤ ਆ ਜਿਹਨਾਂ ਦੇ ਨਾਲ ਅਸੀਂ ਤੁਹਾਨੂੰ ਘੇਰ ਸਕਦੇ ਹਾਂ। ਸੋ ਕੱਲ ਨਵਜੋਤ ਕੌਰ ਸਿੱਧੂ ਕਾਫੀ ਤਿੱਖੇ ਰੌਂ ਦੇ ਵਿੱਚ ਨਜ਼ਰ ਆ ਰਹੀ ਸੀਗੀ, ਜਿੱਥੇ ਉਹਨਾਂ ਨੇ ਵਿਕਰਮ ਮਜੀਠੀਆ ਨੂੰ ਘੇਰਿਆ, ਆਮ ਆਦਮੀ ਪਾਰਟੀ ਦੇ ਉੱਤੇ ਵੀ ਜਿਹੜੇ ਨਿਸ਼ਾਨੇ ਬੰਨੇ ਵੀ ਆਪਣੇ ਵਿਧਾਇਕਾਂ ਨੂੰ ਸਾਂਭ ਕੇ ਰੱਖੋ, ਪਰ ਕੱਲ ਦੇ ਇਸ ਆਹਮੋ ਸਾਹਮਣੇ ਦੇ ਕਾਟੋ ਕਲੇਸ਼ ਦੇ ਵਿੱਚੋਂ ਲੱਗਦਾ ਕਿ ਸਿੱਧੂ ਜਿਹੜੇ ਜੋੜੇ ਲਈ ਇਹ ਰਾਹਤ ਦੀ ਖਬਰ ਜ਼ਰੂਰ ਸੀ ਕਿ ਜਿਹੜੀ ਮੰਗ ਮੂਲ ਰੂਪ 'ਚ ਰੱਖੀ ਸੀ ਨਵਜੋਤ ਸਿੰਘ ਸਿੱਧੂ ਨੇ, ਸਰਕਾਰ ਨੇ ਉਹਦੇ ਵਿੱਚੋਂ ਇੱਕ ਮੰਗ ਜਿਹੜੀ ਆ ਉਹ ਮੰਨ ਲਈ ਹੈ, ਤੇ ਨਵਜੋਤ ਕੌਰ ਸਿੱਧੂ ਦਾ ਇਹ ਵੀ ਕਹਿਣਾ ਕਿ ਸਾਡੀ APS ਦਿਓਲ ਨਾਲ ਕੋਈ ਨਿੱਜੀ ਦੁਸ਼ਮਣੀ ਥੋੜੀ ਹੈ, ਬਸ ਕਨਫਲਿਕਟ ਆਫ ਇੰਟਰਸਟ ਦਾ ਮਾਮਲਾ ਸੀਗਾ ਕਿ ਜੇ ਸੁਮੇਧ ਸਿੰਘ ਸੈਣੀ ਨੂੰ ਬਲੈਂਕਟ ਬੇਲ ਦਵਾਈ ਹੈ ਜਿਸ ਬੰਦੇ ਨੇ, ਵਕੀਲ ਨੇ, ਅਸੀਂ ਉਹਨੂੰ ਉਹਦੇ ਖਿਲਾਫ ਕਿਵੇਂ ਭੁਗਤਾ ਸਕਦੇ ਹਾਂ, ਕਿਵੇਂ ਉਮੀਦ ਰੱਖ ਸਕਦੇ ਹਾਂ ਕਿ ਉਹ ਸਰਕਾਰ ਦੇ ਪੱਖ 'ਚ ਭੁਗਤੇਗਾ ਜਿਹੜਾ ਸਰਕਾਰ ਦੇ ਵਿਰੋਧ 'ਚ ਅਦਾਲਤ 'ਚ ਪਹਿਲਾਂ ਭੁਗਤ ਚੁੱਕਾ, ਬਸ ਇਹੀ ਗੱਲ ਸੀ, ਕਹਿੰਦੇ ਇਹਦੇ ਤੋਂ ਇਲਾਵਾ ਕੁਝ ਨਹੀਂ ਹੈ ਮਨਪ੍ਰੀਤ ਜੀ। ਬਿਲਕੁਲ ਜਸਵੀਰ ਜੀ, ਮੈਨੂੰ ਲੱਗਦਾ ਕਿ ਜਿੱਥੇ ਨਵਜੋਤ ਕੌਰ ਸਿੱਧੂ ਹੁਣਾਂ ਨੇ ਵਿਕਰਮ ਮਜੀਠੀਆ ਨੂੰ ਘੇਰਿਆ, ਉੱਥੇ ਹੀ ਵਿਕਰਮ ਮਜੀਠੀਆ ਦੀ ਐਸਟੀਐਫ ਦੀ ਰਿਪੋਰਟ ਦੇ ਪਹਿਲੇ ਪੰਨੇ ਦੇ ਉੱਪਰ ਜਿਹੜੀ ਹੈ ਉਹਨਾਂ ਦਾ ਨਾਮ ਸ਼ਾਮਲ ਹੋਣ ਦੀ ਗੱਲ ਕਹਿ ਕੇ ਚੰਨੀ ਸਰਕਾਰ ਦੀਆਂ ਵੀ ਮੁਸ਼ਕਲਾਂ ਮੈਨੂੰ ਲੱਗਦਾ ਕਿ ਵਧਾ ਦਿੱਤੀਆਂ ਨੇ, ਕਿਉਂਕਿ ਹੁਣ ਲੋਕ ਸਵਾਲ ਇਹ ਕਰਨਗੇ ਕਿ ਜੇਕਰ ਤੁਸੀਂ ਐਸਟੀਐਫ ਦੀ ਰਿਪੋਰਟ ਪੜ੍ਹੀ ਹੈ, ਜੇਕਰ ਤੁਸੀਂ ਜਾਣਦੇ ਹੋ ਕਿ ਪਹਿਲੇ ਪੰਨੇ ਦੇ ਉੱਪਰ ਭੋਲੇ ਨੇ ਵਿਕਰਮ ਮਜੀਠੀਆ ਹੁਣਾਂ ਦਾ ਨਾਮ ਲਿਆ, ਤਾਂ ਚੰਨੀ ਸਰਕਾਰ ਇਹਨੂੰ ਖੋਲਦੀ ਕਿਉਂ ਨਹੀਂ ਪਈ? ਮੈਨੂੰ ਲੱਗਦਾ ਕਿ ਚੰਨੀ ਸਰਕਾਰ ਦੀਆਂ ਜਿਹੜੀਆਂ
नवजोत कौर सिद्धू ने भी होर मुश्किलां जिहड़ियां वधा दित्तियां ने। कोई शक नहीं है, ये बार बार नवजोत सिंह सिद्धू भी कह चुका है, क्योंकि कहा गया ना कि असी कोर्ट दे विच कह दी तुहाडी परमिशन तो बिना असी रिपोर्ट नहीं खोल सकते, एथिकली जिहड़ा आ ये गल ठीक नहीं हुई। नवजोत सिंह सिद्धू ने भी सवाल किया सीगा, कहिंदे एथिकली दा की मतलब की कोर्ट ने तुहाडे उत्ते कोई रोक लाई सी कि तुसी रिपोर्ट खोल नहीं सकते, तुसी इस मामले दे विच कोई चर्चा नहीं कर सकते, तुसी इस मामले दे विच अगे कोई कार्रवाई नहीं कर सकते। कहिंदे जान बुझ के तुसी जिहड़ियां उह सारियां गल्लां उस पासे सुट के ये मामले नूं डोबण दी रोकण दी ठंडे बस्ते च पाउण दी कोशिश कर रहे हो, क्यों नहीं तुसी कार्रवाई करदे अपने? अदालत ने जब तुहाडे तों कोई रोक नहीं लाई, क्या नहीं, कोई टिप्पणी नहीं कीती, बावजूद इहदे तुसी आप कहिंदे पए जी तुसी खोलो ਤੁਹਾਡੇ ਤੋਂ ਬਾਅਦ ਅਸੀਂ ਕਾਰਵਾਈ ਕਰਾਂਗੇ। ਤੇ ਹੁਣ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਵੀ ਕਹਿਤਾ ਕਿ 18 ਨਵੰਬਰ ਨੂੰ ਰਿਪੋਰਟ ਖੁੱਲ ਸਕਦੀ ਹੈ ਜੇ ਪਰਮਾਤਮਾ ਨੇ ਚਾਹਿਆ, ਤੇ ਜੇ 18 ਤਰੀਕ ਨੂੰ ਰਿਪੋਰਟ ਨਾ ਖੁੱਲੀ ਫਿਰ ਤਰੀਕ ਪੈ ਗਈ, ਕਿਉਂਕਿ ਅਦਾਲਤ ਦੇ ਵਿੱਚ ਲਗਾਤਾਰ ਇਸ ਮਾਮਲੇ 'ਚ ਤਰੀਕਾ ਤੇ ਤਰੀਕਾ ਪੈਂਦੀਆਂ, ਕਦੀ ਜੱਜ ਸਾਹਿਬ ਛੁੱਟੀ ਤੇ ਚਲ ਜਾਂਦੇ ਆ, ਕਦੀ ਜਿਹੜਾ ਬੈਂਚ ਸੁਣਵਾਈ ਕਰਨ ਵਾਲਾ ਹੁੰਦਾ ਉਹਦੇ 'ਚੋਂ ਇੱਕ ਜੱਜ ਆਪਣਾ ਨਾਮ ਵਾਪਸ ਲੈ ਲੈਂਦਾ ਆ, ਉਹਦੇ ਤੋਂ ਬਾਅਦ ਤਰੀਕ ਤੇ ਤਰੀਕ ਅੱਗੇ ਪੈਣੀ ਸ਼ੁਰੂ ਹੋ ਜਾਂਦੀ ਹੈ। ਸੋ ਸਾਰੀਆਂ ਚੀਜ਼ਾਂ ਜਿਹੜੀਆਂ ਹੋ ਰਹੀਆਂ ਨੇ, ਜੇ 18 ਤਰੀਕ ਨੂੰ ਰਿਪੋਰਟ ਨਹੀਂ ਖੁੱਲਦੀ ਤਾਂ ਕੀ ਚਰਨਜੀਤ ਸਿੰਘ ਚੰਨੀ ਹੋਰਾਂ ਦੀ ਸਰਕਾਰ ਆਪ ਕੋਈ ਤਰੱਦਦ ਕਰੇਗੀ ਇਸ ਰਿਪੋਰਟ ਨੂੰ ਖੋਲਣ ਦਾ, ਜਨਤਕ ਕਰਨ ਦਾ, ਇਸ ਮਾਮਲੇ 'ਚ ਕਾਰਵਾਈ ਕਰਨ ਦਾ? ਕਿਉਂਕਿ ਇਹ ਮਾਮਲੇ ਛੋਟੇ ਨਹੀਂ ਹੈ, ਚਾਹੇ ਬੇਅਦਬੀ ਹੈ ਤੇ ਚਾਹੇ ਨਸ਼ੇ ਦਾ ਮਾਮਲਾ। ਮਨਪ੍ਰੀਤ ਜੀ, ਕਹਿ ਸਕਦੇ ਆ ਤੁਸੀਂ ਕਿ ਚੰਨੀ ਸਰਕਾਰ ਦੇ ਬਹੁਤ ਵਧੀਆ ਫੈਸਲੇ ਆ ਆਮ ਲੋਕਾਂ ਨੂੰ ਰਾਹਤ ਦੇਣ ਵਾਲੇ, ਬਿਜਲੀ ਸਸਤੀ ਕਰਤੀ, ਪੈਟਰੋਲ ਡੀਜ਼ਲ ਸਸਤਾ ਕਰ ਦਿੱਤਾ, ਲੋਕਾਂ ਨੂੰ ਨੌਕਰੀਆਂ ਪੱਕੀਆਂ ਕਰਨ ਦੀ ਗੱਲ ਕਹਿਤੀ, ਰੇਤਾ ਬਜਰੀ ਸਸਤੀ ਕਰਤੀ, ਬਹੁਤ ਚੰਗੇ ਫੈਸਲੇ ਆ। ਪਰ ਜਿੰਨੀ ਦੇਰ ਤੱਕ ਆ ਮੂਲ ਮੁੱਦਿਆਂ ਦੇ ਵਿੱਚ ਕਿਤੇ ਕੋਈ ਸਫਲਤਾ ਹਾਸਲ ਨਹੀਂ ਨਾ ਹੁੰਦੀ ਇਸ ਸਰਕਾਰ ਨੂੰ, ਓਨੀ ਦੇਰ ਤੱਕ ਪੰਜਾਬ ਦੇ ਲੋਕ ਸੰਤੁਸ਼ਟ ਨਹੀਂ ਹੋਣਗੇ। ਤੇ ਬੇਅਦਬੀ ਦੇ ਮਾਮਲੇ 'ਚ ਹੁਣ ਨਵਾਂ ਐਡਵੋਕੇਟ ਜਨਰਲ ਆਣ ਕੇ ਕੀ ਕਰਦਾ ਆ, ਕਿੰਨਾ ਕੁ ਉਸ ਕੇਸ ਨੂੰ ਅੱਗੇ ਲਿਜਾ ਪਾਉਂਦਾ ਆ, ਇਹਦੇ ਉੱਤੇ ਬਹੁਤ ਸਾਰੀਆਂ ਗੱਲਾਂ ਨਿਰਭਰ ਕਰਨਗੀਆਂ। ਤੇ 18 ਤਰੀਕ ਨੂੰ SCF ਦੀ ਰਿਪੋਰਟ ਖੁੱਲਦੀ ਹੈ ਜਾਂ ਨਹੀਂ ਖੁੱਲਦੀ, ਤੇ ਉਸ ਸੰਦਰਭ 'ਚ ਚੰਨੀ ਸਰਕਾਰ ਕਿਹੜੇ ਕਦਮ ਪੁੱਟਦੀ ਹੈ, ਉੱਥੇ ਬਹੁਤ ਚੀਜ਼ਾਂ ਜਿਹੜੀਆਂ ਉਹ ਮੁਅੱਸਰ ਕਰਨਗੀਆਂ, ਕਿਉਂਕਿ ਵਿਰੋਧੀਆਂ ਨੇ ਘੇਰਨਾ ਹੀ ਇਹਨਾਂ ਦੋ ਮੁੱਦਿਆਂ ਤੇ ਆ, ਜੋ ਮਰਜ਼ੀ ਕਰ ਲਓ। ਜਿਹੜਾ ਅਕਾਲੀ ਦਲ ਅੱਜ ਹੋਰ ਪਾਸੇ ਨੂੰ ਲਿਜਾ ਰਿਹਾ, ਕਦੀ ਮੰਦਿਰ ਕਦੀ ਮਸਜਿਦ ਕਦੀ ਕਿਤੇ ਜਾ ਕੇ ਇਸ ਚੋਣ ਦੇ ਵਿੱਚ ਕੁਝ ਹੋਰ ਮਾਹੌਲ ਤਿਆਰ ਕਰ ਰਿਹਾ, ਜਦੋਂ ਐਨ ਚੋਣਾਂ ਸਿਰ ਤੇ ਆ ਗਈ ਨਾ, ਐਲਾਨ ਹੋ ਗਿਆ, ਚੋਣ ਜ਼ਾਬਤਾ ਲੱਗ ਗਿਆ, ਜਦੋਂ ਸਰਕਾਰ ਕੁਝ ਕਰ ਨਾ ਸਕਦੀ ਹੋਈ, ਚੋਣ ਜ਼ਾਬਤੇ ਦੇ ਵਿੱਚ ਤੁਸੀਂ ਫੈਸਲੇ ਨਹੀਂ ਲੈ ਸਕਦੇ ਵੱਡੇ, ਤੇ ਉਹਨਾਂ ਹਾਲਾਤਾਂ 'ਚ ਜੇ ਇਹ ਬੇਅਦਬੀ ਤੇ ਨਸ਼ੇ ਦੇ ਮੁੱਦੇ ਹੱਲ ਨਾ ਹੋਏ ਤੇ ਉੱਥੇ ਜਾ ਕੇ ਇਹਨਾਂ ਤੇ ਘੇਰਨਾ ਜੀ, ਇਹ ਤਾਂ ਸਾਰੀਆਂ ਸਰਕਾਰਾਂ ਕਰਦੀਆਂ, ਸਸਤਾ ਕਰ ਦਿੰਦੇ ਆ ਚੋਣਾਂ ਦੇ ਦਿਨਾਂ 'ਚ, ਆਣ ਕੇ ਉਹ ਕਹਿ ਦਿੰਦੇ ਆ ਕਹਿੰਦੇ ਆ, ਇਹਨਾਂ ਦਾ ਕਰਕੇ ਤੁਸੀਂ ਆਏ ਸੀ ਸੱਤਾ 'ਚ, ਬੇਅਦਬੀ ਦੇ ਮੁੱਦਿਆਂ ਨੂੰ ਲੈ ਕੇ, ਨਸ਼ੇ ਦੇ ਮੁੱਦਿਆਂ ਨੂੰ ਲੈ ਕੇ ਆਏ ਸੀ, ਕੀ ਬਣਿਆ ਇਹਨਾਂ ਮੁੱਦਿਆਂ ਦਾ? ਫੇਰ ਕਾਂਗਰਸ ਨੂੰ ਜਵਾਬ ਦੇਣਾ ਔਖਾ ਹੋ ਜਾਏਗਾ। ਇਸ ਕਰਕੇ ਹੁਣ ਜ਼ਿੰਮੇਵਾਰੀ ਵੱਡੀ ਪੈ ਗਈ ਹੈ ਚੰਨੀ ਸਰਕਾਰ ਦੇ ਉੱਤੇ, ਨਾਲ ਸਿੱਧੂ ਜੋੜੇ ਦੇ ਉੱਤੇ ਵੀ, ਕਿਉਂਕਿ ਸਿੱਧੂ ਜੋੜੇ ਤੇ ਵੀ ਇਹ ਸਵਾਲ ਉੱਠਣੇ ਆ ਕਿ ਤੁਸੀਂ ਐਡਵੋਕੇਟ ਜਨਰਲ ਕਾਹਦੇ ਲਈ ਬਦਲਵਾਇਆ ਸੀਗਾ, DGP ਕਾਹਦੇ ਲਈ ਬਦਲਵਾਇਆ ਸੀਗਾ, ਜਿਨ੍ਹਾਂ ਦਾ ਕਰਕੇ ਬਦਲਵਾਇਆ ਸੀ, ਜੇ ਉਹੀ ਮੁੱਦੇ ਕਿਸੇ ਸਿਰੇ ਬੰਨਣ ਨਹੀਂ ਲੱਗੇ ਤਾਂ ਫੇਰ ਭਾਈ ਤੁਹਾਡਾ ਰੌਲਾ ਸੀ, ਇਹਦਾ ਮਤਲਬ ਤੁਸੀਂ ਰੇੜਕੇ ਹੀ ਪਾਉਣ ਲਈ ਆਏ ਸੀਗੇ, ਕੰਮ ਰੋਕਣ ਲਈ ਆਏ ਸੀਗੇ, ਜੇ ਉਹ ਸ਼ਾਇਦ ਹੁੰਦੇ ਤੇ ਹੋ ਸਕਦਾ ਸੀ ਗੱਲ ਅੱਗੇ ਤੁਰ ਪੈਂਦੀ, ਫਿਰ ਲੋਕਾਂ ਨੇ ਇਸ ਪਾਸੇ ਵੀ ਤੁਰਨਾ। ਹੁਣ ਜ਼ਿੰਮੇਵਾਰੀਆਂ ਦੋਨਾਂ ਧਿਰਾਂ ਤੇ ਆ, ਚੰਨੀ ਸਰਕਾਰ ਤੇ ਵੀ ਤੇ ਨਾਲ ਸਿੱਧੂ ਜੋੜੇ ਤੇ ਵੀ, ਨਵਜੋਤ ਸਿੰਘ ਸਿੱਧੂ ਉੱਤੇ ਖਾਸ ਤੌਰ ਤੇ, ਕਿਉਂਕਿ ਬਹੁਤਾ ਜ਼ੋਰ ਉਹਨਾਂ ਨੇ ਲਾਇਆ ਇਹਨਾਂ ਨੂੰ ਤਬਦੀਲ ਕਰਨ ਦੇ ਲਈ, ਦੇਖਦੇ ਹਾਂ ਅੱਗੇ ਬਣਦਾ ਕੀ ਹੈ। ਬਿਲਕੁਲ ਜਸਵੀਰ ਜੀ, ਕਿਉਂਕਿ ਵੱਡੇ ਮੁੱਦੇ ਜਿਹੜੇ ਹੈਗੇ ਨੇ ਪੰਜਾਬ ਦੇ ਉੱਪਰ, ਜਿਨ੍ਹਾਂ ਨੂੰ ਲੈ ਕੇ 2017 'ਚ ਕਾਂਗਰਸ ਨੇ ਇਲੈਕਸ਼ਨ ਲੜੀ ਸੀਗੀ, ਉਹਨਾਂ ਦੇ ਉੱਪਰ ਹੁਣ ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਉਹ ਮੁੱਦੇ ਜਿਹੜੇ ਨੇ ਉਹ ਕਦੋਂ ਤੱਕ ਸੁਲਝਾਏ ਜਾਂਦੇ ਨੇ। ਜਸਵੀਰ ਜੀ, ਰਾਜਾ ਵੜਿੰਗ ਹੋਣਾ ਦੀ ਗੱਲ ਕਰ ਲੈਂਦੇ ਹਾਂ, ਰਾਜਾ ਵੜਿੰਗ ਹੁਣੀ ਬੜੇ ਐਕਟਿਵ ਨਜ਼ਰ ਆ ਰਹੇ ਨੇ, ਜਦੋਂ ਦਾ ਮੰਤਰੀ ਦਾ ਅਹੁਦਾ ਉਹਨਾਂ ਨੇ ਸੰਭਾਲਿਆ ਹੋਇਆ, ਲਗਾਤਾਰ ਬੱਸਾਂ ਦੇ ਦੁਆਲੇ ਹੋਏ ਨੇ, ਹੁਣ ਬਾਦਲਾਂ ਦੀਆਂ ਬੱਸਾਂ ਕਹਿੰਦੇ ਇੰਪੋਰਟ ਕਰ ਦਿੱਤੀਆਂ ਗਈਆਂ ਇੱਕ ਵਾਰ ਫਿਰ ਤੋਂ ਉਹਨਾਂ ਦੇ ਵੱਲੋਂ। ਅਸਲ 'ਚ ਮਨਪ੍ਰੀਤ ਜੀ, ਇਹ ਵਾਰ ਵਾਰ ਸਵਾਲ ਉੱਠ ਰਹੇ ਸੀਗੇ ਕਿ ਜਿਹੜੀਆਂ ਬੱਸਾਂ ਸਿੱਧੀਆਂ ਦਿੱਲੀ ਏਅਰਪੋਰਟ ਤੱਕ ਜਾਂਦੀਆਂ ਨੇ ਤੇ ਸਰਕਾਰੀ ਬੱਸਾਂ ਦਿੱਲੀ ਜਾ ਕੇ ਏਅਰਪੋਰਟ ਵੱਲ ਨੂੰ ਵਧਣ ਦੀ ਕੋਸ਼ਿਸ਼ ਕਰਦੀਆਂ ਨੇ ਤਾਂ ਉਹਨਾਂ ਨੂੰ ਇੰਪਾਊਂਡ ਦਿੱਲੀ 'ਚ ਕਰ ਦਿੱਤਾ ਜਾਂਦਾ ਹੈ। ਕਹਿੰਦੇ ਜੀ ਤੁਹਾਡੇ ਕੋਲ ਪਰਮਿਟ ਉਹ ਵਾਲਾ ਹੈ ਨਹੀਂ ਜਿਹੜਾ ਉਹਨਾਂ ਬੱਸਾਂ ਕੋਲ ਪਰਮਿਟ ਹੈਗਾ। ਹੁਣ ਵੜਿੰਗ ਹੋਰੀ ਇਹ ਦਾਅਵਾ ਕਰਦੇ ਆ ਕਿ ਜਿਹੜਾ ਇਹਨਾਂ ਦੇ ਕੋਲ ਪਰਮਿਟ ਹੈਗਾ ਆ ਉਸ ਪਰਮਿਟ ਦੇ ਮੁਤਾਬਕ ਇਹ ਵੀ ਉਲੰਘਣਾ ਕਰਦੇ ਆ। ਇਹੀ ਕਾਰਨ ਸੀ ਕਿ ਰਾਤੀ 12 ਵਜੇ ਦੇ ਕਰੀਬ ਵੀ ਜਿਹੜੀਆਂ ਬੱਸਾਂ ਜਾ ਰਹੀਆਂ ਸੀਗੀਆਂ ਖਾਸ ਤੌਰ ਤੇ ਬਾਦਲਾਂ ਦੀਆਂ, ਉਹਨਾਂ ਨੂੰ ਰੋਕ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਗਈ। ਜਿਹੜੇ ਨਿਯਮ ਸੀਗੇ ਕਿ ਜਿਹੜੀਆਂ ਟੂਰਿਸਟ ਪਰਮਿਟ ਦੀਆਂ ਬੱਸਾਂ ਹੁੰਦੀਆਂ ਉਹਨਾਂ ਦੇ ਕੋਲ ਸੂਚੀ ਹੋਣੀ ਚਾਹੀਦੀ ਹੈ ਕਿ ਕਿੰਨੇ ਟੂਰਿਸਟ ਹੋਣਗੇ, ਕਿੱਥੋਂ ਕਿੱਥੋਂ ਆ, ਉਹਨਾਂ ਦੀ ID ਹੋਣੀ ਚਾਹੀਦੀ ਹੈ, ਕਿੱਥੋਂ ਚੱਕਣੇ ਆ, ਕਿੱਥੇ ਲਾਉਣੇ ਆ,
वो सारी डिटेल होनी चाहिए है, ते परमिशन होनी चाहिए है, वो सारी चीजा जिहड़ियां वो चैक कीतियां गईयां बकायदा अमरिंदर सिंह राजा विड़िंग दे वल्लों आप राती 12 बजे छापेमारी की, आप खड़ के चैकिंग की, सवेरे तड़के फिर इसे काम च लगे हुए थे। और लगता है कि वो हुण खास तौर पर आप इसे प्रोग्राम के मार्फत जिहड़ा वो पिछले दिनों एक गल की सी कि हुण विड़िंग हो रही जिहड़ा आ वो इंडो कनेडियन बसा के दुआले हो रहे हैं, हुण इस मामले च काम कर रहे हैं। तो इशारा उदों मिल गया सी जदों उन्होंने अरविंद केजरीवाल नूं चिट्ठी लिख के मुलाकात लई समा मंगया सी कि मिलण लई समा दिओ, आपां सरकारी बसा एयरपोर्ट तक चलाउण दे लई तुहाडे नाल गलबात करनी है कि कित्थे कीड़ी दिक्कत है जिहदा करके तुसीं साडियां सरकारी बसा इंपाउंड कर लैंदे हो, एयरपोर्ट तक नहीं जाण दिंदे, इन्हां नूं कीड़ी खास फैसिलिटी दित्ती होई है जिहदा करके ये एयरपोर्ट तक जांदियां ने। हुण इस पासे वल कदम वधाए जा रहे ने ते उसे तहत ही राती छापेमारियां कीतियां गईयां, सवेरे छापेमारियां कीतियां गईयां। हुण देखदे आ इहदा नतीजा की निकलदा आ, की इहदे नाल कोई फर्क पैंदा आ, इहदे नाल की सरकारी बसां एयरपोर्ट तक चल पाउंदियां ने, क्योंकि एक सवाल तो सीधे तौर पर वह अरविंद केजरीवाल से खड़ा कर बैठे आ कि तुसीं मुलाकात लई समां नहीं दिंदे सानूं ये सरकारी बसां चलाउण लई, इहदा मतलब है कि तुसीं भी इहनां दे नाल मिले हुए आ। हुण आम आदमी पार्टी लई भी चुनौती है, दिल्ली की सरकार लई भी चुनौती है, पंजाब दे विच जे आम आदमी पार्टी ने कोई दावा करना है इस चीज़ नूं लैके तो फिर विड़ेंग होरां दे सवालों के जवाब मंत्री जी उन्हां नूं देने पैणगे। बिल्कुल जसवीर जी, ये जिस तरीके दे नाल कार्रवाई राजा विड़िंग लगातार कर रहे हैं, सुखबीर बादल बड़े नाखुश नजर आ रहे हैं, कहिंदे ने कि मैं कहना कुछ नहीं हैगा, कहिंदे ने कि जेकर साडियां बसां इंपाउंड कीतियां जा रही तां कहिंदे कांग्रेस दे लीडरां दीआं जिहड़ियां बसां हैगियां ने उन्होंने इंपाउंड क्यों नहीं किया जा रहा, कहिंदे ने कि सब जिहड़ा वो साजिश के तहत किया जा रहा, कहिंदे मैं कहना कुछ नहीं, जो सरकार आई तो उदू असी अपने तरीके दे नाल फिर कार्रवाई करांगे। कहिंदे ने कि एक भी बस 10 दिन जिहड़ी जिहदा जो कोई परमिट नहीं हैगा जिहड़ी इस तरीके दे नाल इंपाउंड की हो, इस तरीके दे सवाल फिर क्यों उठाए जा रहे हैं, कहना क्यों नहीं है? मनप्रीत जी, जे तुहाडे नाल धक्का हो रहा तो तुसीं धक्के दे खिलाफ आवाज नहीं बुलंद करदे, इहदा मतलब तुसीं गलत हो, कितना ना कितना कोई दिक्कत है, क्योंकि साढ़े तो गुरु साहब ही कहिंदे आ ना कि जुलम करना भी पाप है तो जुलम सहना भी पाप है। जे तुहानूं लगदा कि सरकार तुहाडे नाल गलत करदी है तो फिर क्यों नहीं अदालतां दा दरवाजा खड़काउंदे, क्यों नहीं शिकायत करदे जे तुहाडियां बसां दे कागज़ पूरे आ, तुसीं टैक्स तारिया होया, परमिट तुहाडे कोल पूरे आ, ते जिहड़ी बस तुहाडी परमिट पूरे वाली टैक्स तारे वाली कागजा वाली इंपाउंड कीती है ना, उस बस दे कागज़ लैके जाओ अदालत च, जो शिकायत सरकार के खिलाफ भी जी ये सियासी वंडेटा के तहत तुम आह गल कदों करते जी, और कदों नहीं बस रुकी, ए कदों नहीं बस रही, मतलब रल मिल के चलता सी ये सारा काम, तो जो तुम ये कहने के जो असी आवेंगे उदो आ करांगे, मतलब जे तुम हूँ कहने ना कि सियासी वंडेटा किया, फिर तुम ये कहने के देख लो जे हूँ साडिया इदा बसा बंद कीतिया फिर असी आण के तुहाडिया बसा बंद कर देंगे। ये चीजा दसदिया ने कि अंदर काला माला तो कोई हैगा आ, वरना कहते ने अंदर होवे सच ते कोठे चढ़ के नच, जिहड़ा बंदा ठीक है ना वह रड़े मैदान च आण के गजदा है फिर कि मेरी बस इंपाउंड की है, जिहड़े आधार से इंपाउंड की है आ चको मैं अदालत, एडे माड़े रसूख वाले तो है नहीं है सुखबीर बादल, माड़ा धीरा ट्रांसपोर्टर तो नहीं है ना वह जिहड़ा कहे कि नहीं भाई मैनू कल रोड से बस चलाउणी औखी हो जाणी जे मैं सरकार के खिलाफ खड़ा हो गया, वह तो आप सरकार का हिस्सा रहे। इस करके ये बयानबाजी जिहड़ी है ना सिर्फ डैमेज कंट्रोल करने की कोशिश है, कोई शक नहीं है, कोई शक नहीं है मनप्रीत जी, कांग्रसियां दीयां बसा भी चल दिया ने, कांग्रसी कई ने जिन्हां दे नाम गिनाए जा सकते हैं, जलंधर तो कांग्रसी है जिहड़ियां बसा चल दिया, मनप्रीत बादल दीयां बसा जिहड़ियां वो चल दिया, किक्की ढिल्लों दीयां बसा जिहड़ियां वो चल दिया, कई होरनां दीयां बसा चल दिया जिन्हां दे नाम लैके सुखबीर बादल कहिंदे कि इन्हां दे उत्ते कातों नहीं कार्रवाई करदे आ, विड़िंग होरी कहिंदे असीं उन्हां दीयां भी बसा फड़ियां, थोड़ियां फड़ियां बहुतियां फड़ियां भावें नहीं फड़ियां, पर जिहदे नाल भी धक्का होया जे सुखबीर बादल होरां दीआं बसां नाल धक्का हो रहा ना तो फिर सुखबीर बादल होरां नूं आवाज़ बुलंद करनी चाहीदी है। इहदा मतलब वह जिहड़ियां लाल डायरियां ला ला के रखदे सी ना, वह कि मैं नाम लिख लिया इहदा, इहदे विच इहदा नाम लिख लिया, कोई गल नहीं मैं इदा करूंगा उदा करूंगा, कि तुहाडे ते अपने ते जदों पई आ तुहाडी अपनी बस कंपनी ते जदों इह चीज़ां वापरियां, जे तुसीं इहदी लड़ाई नहीं ना लड़ सकते हुण ते फिर अपने वर्करां दी लड़ाई किवें लड़ोगे, ये सोचण विचारण वाली गल है। सो इस करके मनप्रीत जी इहदे च कोई शक नहीं है, चाहे कांग्रसी है चाहे अकाली है, जिहड़े सत्ता नाल थोड़ी बहुती भी सांझ रखदे आ, जिन्ने कारोबार हैगे जदों आपां
लैंड माफिया की गल करते हैं, सैंड माफिया की गल करते हैं, केबल माफिया की गल करते हैं, ट्रांसपोर्ट माफिया की गल करते हैं, लिकर माफिया की गल करते हैं, होर माफिया की गल करते हैं, तो यह माफिया चलते किदा है? कोई लुकी छिपी गल थोड़ी है, ये तो पता ही है ना कि सियासतदान रल जाता, कि प्रशासन से पुलिस के अधिकारी अपना रसूख वरत के जरा रल जाते हैं, या वो सफेद पोश चेहरे जिन्हों की सत्ता के नाल सांझ प्याली होंगी है वह रल जाते, ये रल मिल के तो सारा कुछ हों, जिहदी फिर थोड़ी जी भा ज्यादा होंगी है जिहड़ा सत्ता च होंगे वह हिस्सा वध, जिहड़ा सत्ता सत्ता तो बाहर होंगे वह घट, वह जिहड़ा नवजोत सिंह सिद्धू 75-25 की गल करता है ना, वह यही है कि सत्ता दे विच होंदिया तुहाडा 75, सत्ता तो बाहर होंदिया तुहाडा 25, सबर कर लैंदे आ फिर 25 दे नाल, कि कोई गल नहीं जदों असीं सत्ता चाहवांगे 75 आपे ही हो जाणा, ਇਹੀ ਸਮੱਸਿਆ ਆ। ਚਾਹੇ ਵੜਿੰਗਹੁਰੀ ਫੜਨ ਕਾਂਗਰਸੀਆਂ ਦੀਆਂ ਬੱਸਾਂ, ਚਾਹੇ ਨਾ ਫੜਨ, ਮੈਂ ਤਾਂ ਕਹਿੰਦਾ ਜੇ ਸੁਖਬੀਰ ਬਾਦਲ ਹੋਰਾਂ ਦੀਆਂ ਬੱਸਾਂ ਦੇ ਨਾਲ ਧੱਕਾ ਹੋ ਰਿਹਾ ਨਾ, ਗਲਤ ਕੀਤਾ ਜਾ ਰਿਹਾ ਅਕਾਲੀਆਂ ਦੀਆਂ ਬੱਸਾਂ ਦੇ ਨਾਲ, ਅਦਾਲਤਾਂ ਦਾ ਦਰਵਾਜ਼ਾ ਖੜਕਾਉਣ, ਉੱਥੇ ਤੱਥ ਰੱਖਣ ਕਿ ਆਹ ਦੇਖੋ ਸਾਡੀਆਂ ਬੱਸਾਂ ਦੇ ਕਾਗਜ਼ ਪੂਰੇ ਆ, ਜਾਣ ਕੇ ਧੱਕੇ ਨਾਲ ਕਿ ਬੱਸਾਂ ਸਾਡੀਆਂ ਰੁਕੀਆਂ ਜਾ ਰਹੀਆਂ, ਤੇ ਅਦਾਲਤ ਆਪੇ ਹੀ ਵੜਿੰਗਹੁਰਾਂ ਨੂੰ ਜਿਹੜਾ ਆ ਉਹ ਕੋਈ ਨਾ ਕੋਈ ਨੋਟਿਸ ਭੇਜੇਗੀ, ਜਵਾਬ ਉਹਨਾਂ ਤੋਂ ਮੰਗੇਗੀ, ਕਰਨ ਦੀ ਕੁਛ ਲੋੜ ਹੀ ਨਹੀਂ ਆ। ਤੇ ਜੇ ਨਹੀਂ ਕਰਦੇ, ਇਹ ਕਹਿੰਦੇ ਆ ਕਿ ਜਦੋਂ ਅਸੀਂ ਸੱਤਾ ਚਾਹਾਂਗੇ ਤਾਂ ਫੇਰ ਕਰਾਂਗੇ, ਇਹਦਾ ਮਤਲਬ ਝੋਲ ਹੈਗੇ ਆ ਮਨਪ੍ਰੀਤ ਜੀ। ਬਿਲਕੁਲ ਜਸਵੀਰ ਜੀ, ਜਿਸ ਤਰੀਕੇ ਦੇ ਨਾਲ ਰਾਜਾ ਵੜਿੰਗ ਕੰਮ ਕਰ ਰਹੇ ਨੇ, ਮੈਨੂੰ ਲੱਗਦਾ ਕਿ ਜਿੱਥੇ ਆਮ ਲੋਕ ਖੁਸ਼ ਨੇ ਉੱਥੇ ਸਿਮਰਜੀਤ ਸਿੰਘ ਬੈਂਸ ਨੂੰ ਵੀ ਬੜੇ ਖੁਸ਼ ਨਜ਼ਰ ਆ ਰਹੇ ਨੇ, ਕਹਿੰਦੇ ਨੇ ਕਿ ਰਾਜਾ ਵੜਿੰਗ ਬਾਕਮਾਲ ਤਰੀਕੇ ਦੇ ਨਾਲ ਜਿਹੜੇ ਨੇ ਉਹ ਕੰਮ ਕਰ ਰਹੇ ਨੇ, ਸ਼ਾਇਦ ਇਸੇ ਕਰਕੇ ਜਿਹੜਾ ਉਹਨਾਂ ਦੀਆਂ ਤਾਰੀਫਾਂ ਜਿਹੜੇ ਨੇ ਵਿਰੋਧੀ ਧਿਰ ਦੇ ਵੀ ਕਈ ਲੀਡਰ ਕਰਦੇ ਨਜ਼ਰ ਆ ਰਹੇ ਨੇ। ਅੱਛਾ ਜਸਵੀਰ ਜੀ, ਕਿਸਾਨਾਂ ਦੀ ਗੱਲ ਕਰ ਲੈਂਦੇ ਹਾਂ ਹੁਣ, ਕਿਸਾਨ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕੱਲ ਮੀਟਿੰਗ ਕੀਤੀ ਗਈ ਹੈ, ਕਈ ਵੱਡੇ ਐਲਾਨ ਉਹਨਾਂ ਦੇ ਵੱਲੋਂ ਕੀਤੇ ਗਏ ਨੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪਾਰਲੀਮੈਂਟ ਨੂੰ ਜਾਣ ਦਾ ਜਿਹੜਾ ਇੱਕ ਵਾਰ ਫਿਰ ਤੋਂ ਫੈਸਲਾ ਕੀਤਾ ਗਿਆ, ਕੀ ਰਣਨੀਤੀ ਜਿਹੜੀ ਆ ਉਹ ਤਿਆਰ ਕੀਤੀ ਗਈ ਕਿਸਾਨਾਂ ਦੇ ਵੱਲੋਂ ਕੱਲ? ਮਨਦੀਪ ਜੀ, ਕੱਲ ਦੇਰ ਸ਼ਾਮ ਤੱਕ ਸੰਯੁਕਤ ਕਿਸਾਨ ਮੋਰਚੇ ਦੀ ਸਿੰਘੂ ਬਾਰਡਰ ਦੇ ਉੱਤੇ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਜਿਹੜਾ ਆ ਉਹ ਵੱਡਾ ਫੈਸਲਾ ਕੀ ਲਿਆ ਗਿਆ, ਵੱਡਾ ਫੈਸਲਾ ਇਹ ਲਿਆ ਗਿਆ ਕਿ 26 ਨਵੰਬਰ ਜਿਸ ਦਿਨ ਦਿੱਲੀ ਦੀ ਸਰਹੱਦ ਤੇ ਕਿਸਾਨਾਂ ਦਾ ਅੰਦੋਲਨ ਸ਼ੁਰੂ ਹੁੰਦਾ ਹੈ, ਪੂਰਾ ਇੱਕ ਸਾਲ ਹੋ ਜਾਏਗਾ 26 ਨਵੰਬਰ ਨੂੰ, ਔਰ ਇਹ ਇਤਫਾਕ ਦੀ ਗੱਲ ਹੈ ਕਿ 26 ਨਵੰਬਰ ਨੂੰ ਹੀ ਸੰਵਿਧਾਨ ਦਿਵਸ ਵੀ ਹੁੰਦਾ ਹੈ। ਸੰਵਿਧਾਨ ਦਿਵਸ ਜਿੱਦਣ 1949 26 ਨਵੰਬਰ ਨੂੰ ਇਸ ਸੰਵਿਧਾਨ ਨੂੰ ਪ੍ਰਵਾਨ ਕੀਤਾ, 26 ਜਨਵਰੀ ਜਿਹੜੀ ਹੈ 1950 ਦੇ ਵਿੱਚ ਇਸ ਸੰਵਿਧਾਨ ਨੂੰ ਲਾਗੂ ਕੀਤਾ ਜਾਂਦਾ ਹੈ, ਤੇ 1949 ਦੇ ਵਿੱਚ 26 ਨਵੰਬਰ ਦੇ ਦਿਨ ਇਹ ਸੰਵਿਧਾਨ ਗ੍ਰਹਿਣ ਕੀਤਾ ਜਾਂਦਾ ਹੈ, ਔਰ ਉਸੇ ਦਿਨ ਤੋਂ ਜਿਹੜਾ ਆ ਉਹ ਸੰਘਰਸ਼ ਇੱਕ ਵਾਰ ਫਿਰ ਤੱਤਾ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਕਿਸਾਨ ਜਥੇਬੰਦੀਆਂ ਵੱਲੋਂ, ਔਰ ਫੈਸਲਾ ਲਿਆ ਗਿਆ ਮਨਦੀਪ ਜੀ, ਕਿਉਂਕਿ 26 ਤਰੀਕ ਤੋਂ ਹੀ ਜਿਹੜਾ ਆ ਉਹ ਸਰਦ ਰੁੱਤ ਦਾ ਇਜਲਾਸ ਪਾਰਲੀਮੈਂਟ ਦਾ ਸ਼ੁਰੂ ਹੋ ਰਿਹਾ ਸੰਸਦ ਦਾ। ਹੁਣ ਹੋਏਗਾ ਕੀ ਕਿ ਕਿਸਾਨਾਂ ਵੱਲੋਂ ਫੈਸਲਾ ਲਿਆ ਗਿਆ ਕਿ ਜਿੱਦਾਂ ਪਿਛਲੇ ਇਜਲਾਸ ਦੇ ਵਿੱਚ ਮੌਨਸੂਨ ਇਜਲਾਸ ਦੇ ਵਿੱਚ ਇਸ ਤਰੀਕੇ ਨਾਲ ਕੀਤਾ ਗਿਆ ਸੀ ਕਿ 200 ਲੋਕਾਂ ਦਾ ਜਥਾ ਜੰਤਰ ਮੰਤਰ ਜਾਂਦਾ ਸੀ ਤੇ ਆਪਣੀ ਕਿਸਾਨ ਸੰਸਦ ਲਾਉਂਦਾ ਸੀਗਾ, ਹੁਣ ਉਸ ਤਰੀਕੇ ਨਾਲ ਨਹੀਂ, ਹੁਣ ਇਸ ਵਾਰ 500-500 ਦੇ ਜਥੇ ਰੋਜ਼ ਜਦੋਂ ਵੀ ਪਾਰਲੀਮੈਂਟ ਲੱਗਣੀ ਆ, ਜੰਤਰ ਮੰਤਰ ਵੱਲ ਨੂੰ ਨਹੀਂ ਜਾਣਾ, ਪਾਰਲੀਮੈਂਟ ਦੇ ਵੱਲ 500-500 ਕਿਸਾਨਾਂ ਦੇ ਜਥੇ ਜਿਹੜੇ ਚੁਣੇ ਹੋਏ ਹੋਣਗੇ ਉਹ ਜਾਣਗੇ, ਤੇ ਜਾਣਗੇ ਕਿਵੇਂ? ਸਰਕਾਰੀ ਬੱਸ ਨਹੀਂ ਹੋਏਗੀ, ਜਿੱਦਾਂ ਪਿਛਲੀ ਵਾਰੀ ਤੈਅ ਕੀਤੀਆਂ ਬੱਸਾਂ ਸੀ, 5-7 ਥਾਵੀਂ ਤਲਾਸ਼ੀਆਂ ਲਈਆਂ ਜਾਂਦੀਆਂ ਸੀਗੀਆਂ, ਅੱਗੇ ਵੀ ਪੁਲਿਸ ਪਿੱਛੇ ਵੀ ਪੁਲਿਸ, ਤੇ ਫਿਰ ਉੱਥੇ ਉਤਾਰ ਦਿੱਤਾ ਜਾਂਦਾ ਸੀ, ਆਈ ਕਾਰਡ ਦਿੱਤੇ ਜਾਂਦੇ ਸੀ, ਉਹ ਸਾਰਾ ਕੁਝ ਕੀਤਾ ਜਾਂਦਾ ਸੀਗਾ, ਏਦਾਂ ਨਹੀਂ। ਇਸ ਵਾਰ ਟਰੈਕਟਰ ਟਰਾਲੀਆਂ ਲੈ ਕੇ ਜਾਣਗੇ, ਤੇ ਜਾਣਾ ਕਿੱਧਰ ਨੂੰ ਆ? ਜਾਣਾ ਹੈਗਾ ਪਾਰਲੀਮੈਂਟ ਵੱਲ ਨੂੰ, ਜਿੱਥੇ ਉਹ ਕਹਿੰਦੇ ਸਾਨੂੰ ਰੋਕ ਲਿਆ ਉੱਥੇ ਹੀ ਬੈਠ ਕੇ ਅਸੀਂ ਧਰਨਾ ਦੇਣਾ ਸ਼ੁਰੂ ਕਰ ਦੇਣਾ, ਤੇ ਗ੍ਰਿਫਤਾਰੀਆਂ ਜੇ ਕੀਤੀਆਂ ਤੇ ਗ੍ਰਿਫਤਾਰੀਆਂ ਦੇਣ ਨੂੰ ਵੀ ਤਿਆਰ ਆ। ਸੋ ਹੁਣ 500-500 ਜਿਹੜੇ ਕਿਸਾਨਾਂ ਦੇ ਜਥੇ ਪਾਰਲੀਮੈਂਟ ਵੱਲ ਨੂੰ ਕੂਚ ਕਰਨਗੇ, ਔਰ ਰੋਜ਼ ਇਹ ਸਿਲਸਿਲਾ ਚੱਲੇਗਾ, ਰੋਜ਼ ਕਿਸਾਨ ਨਿਕਲਣਗੇ, ਚਾਹੇ ਗਾਜ਼ੀਪੁਰ ਬਾਰਡਰ ਹੋਵੇ, ਸਿੰਘੂ ਹੋਵੇ, ਟੀਕਰੀ ਹੋਵੇ। ਹੁਣ ਇਸ ਤਰੀਕੇ ਨਾਲ ਸੱਤਾ ਦੇ ਉੱਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਗੇ ਦੇਖੋ ਕਿ ਸਰਕਾਰ ਹੁਣ ਇਸ ਐਲਾਨ ਤੋਂ ਬਾਅਦ ਕਿਹੋ ਜਿਹਾ ਫੈਸਲਾ ਕਿਸਾਨਾਂ ਨੂੰ ਰੋਕਣ ਲਈ ਜਾਂ ਫਿਰ ਇਸ ਅੰਦੋਲਨ ਨੂੰ ਖਤਮ ਕਰਵਾਉਣ ਲਈ ਜਾਂ ਕਿਸਾਨਾਂ ਦੇ ਨਾਲ ਮੀਟਿੰਗ ਕਰਨ ਲਈ ਲੈਂਦੀ ਹੈ ਮਨਪ੍ਰੀਤ ਜੀ। ਬਿਲਕੁਲ ਜਸਵੀਰ ਜੀ, ਹੁਣ ਕਿਸਾਨਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਕੱਲ ਐਲਾਨ ਕੀਤੇ ਗਏ ਨੇ, ਮੈਨੂੰ ਲੱਗਦਾ ਕਿ ਦਿੱਲੀ ਪੁਲਿਸ ਨੇ ਵੀ ਰਣਨੀਤੀ ਬਣਾਉਣੀ ਸ਼ੁਰੂ ਕਰ ਦਿੱਤੀ ਹੋਣੀ ਹੈ, ਜਿਸ ਤਰੀਕੇ ਦੇ ਨਾਲ ਬੈਰੀਗੇਟ ਹਟਾ ਦਿੱਤੇ ਗਏ ਸੀਗੇ, ਸੜਕ ਜਿਹੜੀ ਸੀਗੀ ਉਹ ਖੋਲ ਦਿੱਤੀ ਗਈ ਸੀਗੀ, ਕੀ ਲੱਗਦਾ ਕਿ ਇਹਨਾਂ ਐਲਾਨਾਂ ਤੋਂ ਬਾਅਦ ਦੁਬਾਰਾ ਤਾਂ ਨਹੀਂ ਸੜਕ ਜਿਹੜੀ ਉਹ ਬੰਦ ਕਰ ਦਿੱਤੀ ਜਾਵੇਗੀ? ਕਿਉਂਕਿ 500 ਕਿਸਾਨ ਜਿਹੜੇ ਨੇ ਜੇਕਰ ਪਾਰਲੀਮੈਂਟ ਨੂੰ ਕੂਚ ਕਰਨਗੇ ਤਾਂ ਮੈਨੂੰ ਲੱਗਦਾ ਨਹੀਂ ਕਿ ਸ਼ਾਇਦ ਪੁਲਿਸ ਜਿਹੜੀ ਆ ਉਹਨਾਂ ਨੂੰ ਉੱਥੋਂ ਹੀ ਹਿੱਲਣ ਦੇਵੇ ਅੱਗੇ ਤੱਕ।
बहुत सारिया चीजा ने मनप्रीत जी। दरअसल अपने वालों दिल्ली पुलिस राह खोल चुकी है क्योंकि सुप्रीम कोर्ट की टिप्पणी तो बाद जिहड़ी एक रणनीति के तहत राकेश टिकैत होरां ने वीडियो तैयार की सी कि लो चक्को जी किसानों ने राह खोल दिता हुण दिल्ली पुलिस खोले, उहदे तो बाद दिल्ली पुलिस लई मजबूरी बन गई सी कि जे अदालत च जाके जवाब देना तो सानू अपने वाले पासे राह खोलने पैणे क्योंकि अदालत ने कहा राह नहीं रोके जा सकते, तुसीं इह नहीं कर सकते। ते जे किसान कहिंदे कि असीं तां राह रोके नहीं है जी, राह रोकी दिल्ली पुलिस ने, फिर इहदे लई जवाब देना औखा हो जाणा सीगा। इस करके दिल्ली पुलिस ने वह तमाम रोकां चक दित्तियां, बैरीकेडिंग हटाती, उत्थों पत्थर जिहड़े सी कंक्रीट जिहड़ी टिकाई हुई सी हटाती, जिहड़े जिहड़े सरिये गड्ढे हुए सी तिखे सूलां वर्गे वह चक दित्ते गए, उत्थों उधरों हटा दित्ते गए। पर उदण ऐन मौके ते स्थितियां किहो जिहियां बणदियां ने, लंघण दित्ता जांदा है या नहीं लंघण दित्ता जांदा, इहदे उत्ते बहुत चीजां मुअसर करनगियां। क्योंकि ट्रैक्टर ट्रालियां ते जाणा इस वार इस तरीके नाल नहीं होणा कि बसे बैठ के जाणा, इस बार ट्रैक्टर ट्रालियां लेके जाना और इस बार का ऐलान जिहड़ा आ उह तिखा आ। और यह भी कहा कि सीधा पार्लीमेंट ही जाना सी, हुण जंतर मंत्र भी नहीं जाना। तो समस्या एक होर खड़ी हो गई है, होर समस्या यह खड़ी हुई है मनप्रीत जी कि कल गुरनाम सिंह चलूनी ते राकेश टिकैत के दरम्यान भी माहौल जिहड़ा कल तत्ता ठंडा बनता नजर आया, क्योंकि गुरनाम सिंह चलूनी हुरी 7 तरीक की रोहतक की मीटिंग दे विच फैसला लै चुके हैं दिल्ली कूच करन दा। वो अपने तरीके नाल कहिंदे कूच करना, तो इधरों संयुक्त किसान मोर्चा थोड़ा जिहा गुरनाम सिंह चलूनी दे पंजाब की सियासत दे विच सरगर्म होण दा करके खफा आ। ते जदों इन्हां जथियां की अगवाई करन की गल जिहड़ी आ राकेश टिकैत होरां दे उत्ते रखी गई कि यह अगवाई करन दे, गुरनाम सिंह चलूनी होरां ने इहदे ते एतराज कीता कि भाई यह किवें हो सकदा, अपने जथियां की अगवाई असीं आप करनी आ, ये कोई होर अगवाई नहीं करेगा, गाजीपुर बार्डर थानी असी नहीं भेजने अपने, असी अपने तरीके इधरों जावांगे। ते कल तलख बयानियां भी हुई, कल जिहड़े गुरनाम सिंह चलूनी के समर्थक सी उन्होंने राकेश टिकैत के खिलाफ नारेबाजी भी की, हूटिंग भी की, उहदे तो बाद टिकैत आप उन्होंने गए, उन्होंने गलबात भी की, उन्होंने समझाया भी, ते उहदे तो बाद स्थितियां नूं काबू करन की कोशिश भी की गई। सो कल थोड़ा जिहा इदां दा तलख माहौल भी उत्थे बनदा नजर आ रहा, जिहदा करके कल बहुत देरी नाल यह फैसला जनतक किया गया कि 26 तरीक तो हुण 5-500 दे जत्थे जिहड़े आ उह पार्लीमेंट वल कूच करनगे। हुण यह फैसला आ गया आ, जनतक हो गया, हुण इहदी प्रतिक्रिया केंद्र सरकार वल्लों उड़ीकी जा रही है, दिल्ली पुलिस वल्लों उड़ीकी जा रही है, क्योंकि हुण हो सकदा संभावना है कि इस ऐलान तो बाद, क्योंकि पार्लीमेंट के पैरल जदों किसान संसद चली सी ना उहने भी लोगों का ध्यान खिंचया सीगा, अंतरराष्ट्रीय पद्धर से गल हुई सी कि एक भाई चुनी हुई सरकार की संसद चलती पई है, एक आ देखो किसानों की संसद चलती पई है। सो इस बार भी सरकार की कोशिश होएगी कि चोणों तो पहला इदां दे हालात ना पैदा होण दित्ते जाण जिहदे नाल टकराव बने, और वह टकराव यूपी पंजाब ते उत्तराखंड दीआं चोणां च भाजपा लई नुकसानदायक होवे। मनप्रीत जी बिल्कुल, जसवीर जी कल दी मीटिंग दे विच जिहड़ी एक होर चर्चा सीगी कि गुरनाम सिंह चलूनी होना बारे जिहड़ा कोई फैसला लिया जा सकदा, क्योंकि पिछले दिन उन्होंने पंजाब दे विच अपने एक उम्मीदवार का ऐलान कर दिता गया सीगा, जिस कारण चर्चा यह चल रही सीगी कि संयुक्त किसान मोर्चा जिहड़ा गुरनाम सिंह चलूनी बारे कोई फैसला लै सकदा, क्योंकि बीजेपी के लीडर हुण तंज कसण लग गए ने। कहिंदे ने एक पासे जिथे किसान सियासी लीडरां नूं स्टेज दे उपर आउण तों मनाही कर रहे ने, सियासी लीडर की जी एंट्री बैन की हुई है कि असी तुहाडे नाल कोई भी जिस तरीके दे नाल कोई गलबात नहीं रखनी, ना तुहानू स्टेज ते जगह देनी है, तो कहिंदे जेकर सियासी लीडर की एंट्री बंद है तो गुरनाम सिंह चलूनी भी हुण एक सियासतदान बन चुके हैं, फिर उन्होंने संयुक्त किसान मोर्चे च शामिल क्यों किया होया, कल कोई उन्होंने बारे भी कोई फैसला लिया गया? फिलहाल अजे इस तरीके का मनप्रीत जी कोई फैसला नहीं लिया गया। कल थोड़ा जा यही जिहड़ा मैं जिक्र किया है कि तत्ता ठंडा माहौल बनिया उहनू ही नजिठण दे विच जथेबंदियां लगियां होईयां सी, संभावना यह लाजमी तौर पर हैगी है कि बहुत छेती कोई ना कोई इहो जिहा फैसला लिया जा सकता है। पर एक गल होर भी है कि इन्हां हालातों दे विच क्योंकि गुरनाम सिंह चलूनी आप नहीं चोण मैदान च उतर रहा है, यह नहीं कह रहा कि मैं चोण लड़ रहा, वह कहिंदे मैं चोण नहीं लड़नी। दूजी गल अजे तक उन्होंने अपनी पार्टी का ऐलान नहीं किया, नाम कोई नहीं अजे पार्टी का, यह जरूर क्या कि चोणा साड़ी पार्टी लड़ेगी, पर कि पार्टी है की नाम है, इस करके जिन्नी देर तक कुछ इस तरीके का नहीं होंगे वापरता, संयुक्त किसान मोर्चा यह भी सोचता होगा कि तद तक कुछ बड़ा फैसला ना ही लिया जाए तो बेहतर होएगा। हो सकता कि भड़कू इधरों किसान मोर्चा फैसला ले लवे, चलूनी साहब कह कि आधार से लिया, मैं तो पार्टी नहीं कोई बनाई, कि पार्टी है मेरी पार्टी का नाम दसो,
पर इथे जिहड़ा एक उम्मीदवार फतिहगढ़ साहब तों उह ऐलान गए ना सरबजीत सिंह मक्खण, उहदे तों बाद चर्चा तेज हो गई है कि होवे ना होवे, जिद्दां पहला मुअत्तल किया गया सी संयुक्त किसान मोर्चे तों, संभावनावां यह बनदियां नजर आ रही ने कि गुरनाम सिंह चलूनी का कल का रौं ते यह फैसला उन्हां लई हो सकता है कि नुकसानदायक होवे। संयुक्त किसान मोर्चा जल्दी ही इस बाबत कोई फैसला मंत्री जी ले सकता है। जसवीर जी, कल माझा एक्सप्रेस के उपर भी फतेह जंग सिंह बाजवा होना के वलों कई तरीके के सवाल खड़े किए गए हैं। सुखजिंदर सिंह रंधावा होना के बेटे को अडिशनल एडवोकेट जनरल बनाने तो बाद जिहड़े ने लगातार जिथे विरोधी पार्टियां सवाल खड़े कर रही ने, उत्थे फतेह जंग सिंह बाजवा होना ने जिथे सुखजिंदर सिंह रंधावा से सवाल खड़े किए हैं, नाल दी नाल तृप्त रजिंदर सिंह बाजवा होना से भी जिहड़े ने वो सवाल खड़े कर दिए गए हैं। की गलबात हुई है तो की इल्जाम जिहड़े ने एस जे एफ के नाल भी जिहड़े ने वो तृप्त रजिंदर सिंह बाजवा होना के तार जोड़ दिए गए हैं फतेह जंग सिंह बाजवा होना के वलों? मनप्रीत जी, ये बहुत महत्वपूर्ण है, या कह लो कि कल बदला लैण दा मौका मिल गया फतेह जंग सिंह बाजवा होरां नूं। कोई समा सी जदों फतेह जंग बाजवा दे मुंडे अर्जन नूं सरकारी नौकरी तरस दे आधार ते देण दी गल चली सीगी, ते इही सुखजिंदर सिंह रंधावा सी ते माझा ब्रिगेड बाकी सीगी जिन्हें एतराज जताया सीगा जी इहदे नाल संकेत बहुत माड़ा जाएगा, इदां नहीं होना चाहीदा, कांग्रेस की छवि खराब होएगी। जो ये गल्लां कीतियां ते अखीर दबाव के तहत फतेह जंग बाजवा नूं अपने मुंडे नाल बैठ के एक प्रेस कॉन्फ्रेंस करनी पई, ते उहदे विच ये ऐलान करना पिया कि नहीं जी असीं ये नौकरी नहीं लै रहे, साडे कोल पहले ही बहुत कुछ है, असीं कोई गल नहीं बिना नौकरी भी ठीक हैगे आ, वो ऐलान करना पिया। हुण होया की है कि वह कहिंदे ने ना कदी दादे दियां ते कदी पोते दियां, उही स्थितियां हुण सुखजिंदर सिंह रंधावा वाली बन गईआं। हुण जिवें सुखजिंदर सिंह रंधावा दे जवाई नूं एडिशनल एडवोकेट जनरल बनाया जाता, अपॉइंट किया जाता, तिवें फिर फतेह जंग बाजवा के पुराने जख्म हरे हो जाते, वह कहते कोई गल नहीं हुण मैं पुछदा। तो पैंदी सट्टे उन्होंने पुछ लिया कि रंधावा साहब मेरे परिवार च नौकरी आ रही थी तो तुहानूं एतराज सी, कांग्रेस का अक्स खराब हो रहा सीगा, घर घर नौकरी का मनोरथ बदलता नजर आ रहा है, हुण तुहाडे परिवार च जे नौकरी गई है तो तुहानूं नहीं लगता कि नैतिकता के आधार से फिर तुहानूं अस्तीफा दे देना चाहिए, या फिर नैतिकता के आधार से यह नौकरी छड देनी चाहिए? क्योंकि चोणां दे दिन आ, हुण वी लोकां च संकेत तां माड़ा ही जा रहा है, विरोधी तरह घेर रही ने सानू कि तुहाडे तां घरां च ही नौकरियां ने मुकदियां, तुसीं लोकां दे घरां च नौकरियां की देणियां? सो इस करके कल उन्होंने वाहवा तत्तियां ठंडियां सुनाइया। गगनदीप सिंह होरां ने उन्हां नाल एक इंटरव्यू की टीवी पंजाब दे लई, उह साडे दर्शक देख भी सकदे, और उस इंटरव्यू दे विच उन्होंने ना सिर्फ प्रताप सिंह बाजवा दे भरा ने सुखजिंदर सिंह रंधावा नूं घेरिया, बल्कि नाल दी नाल तृप्त रजिंदर बाजवे नूं भी घेर लिया। गल चली सी अश्विनी सेखड़ी नूं मिल रहे थ्रैट दी, जां उहनां वल्लों प्रैस कॉन्फ्रेंस करके कह गया कि मैनूं खतरा आ जान दा तृप्त रजिंदर बाजवा तों, क्योंकि बटाले दे विच सरगर्मियां भी कर रहे ते इहनां दे संबंध कुछ गैर समाजिक तत्तां दे नाल हैगे आ। एस जी एफ दे जिहड़े मुखी ने गुरपतवंत सिंह पन्नू, उहनां दे कुछ बंदिआं नूं एडजस्ट भी करवाया कहिंदे तृप्त रजिंदर बाजवा ने, इस करके कहिंदे इन्हां नाल संबंध है इदां दे बंदिआं नाल ते कोई पता नहीं किहड़े वेले मैनूं जानों मरवा देना, इस पासे कहिंदे काम कीता जाणा चाहीदा। ते फतेह जंग बाजवा ने कहा कि यह हकीकत आ, सच आ, एवें नहीं, अश्विनी सेखड़ी कहिंदा इदां हैगी आ कहिंदे। सो कल चाहे तृप्त रजिंदर बाजवा होण ते चाहे सुखजिंदर सिंह रंधावा होण, उन्हां दे खिलाफ जिहदा खुल के फतेह जंग बाजवा बोले आ ना, उन्हें कांग्रेस के अंदर एक नवा काटो कलेष पैदा कर दिता। अजे मसा मसा कांग्रेस चन्नी बनाम सिद्धू लड़ाई नूं ठंडिया करके हटी है, वो जिहड़ा आपस दे विच रेड़का सी उन्हां नूं कल मसी मौका मिलिया कि लो भाई सुख दा साह आ गया, चन्नी ते सिद्धू कट्ठे बह गए, प्रेस कॉन्फ्रेंस कर ली है, नरमी आ गई सिद्धू दे सुभाअ च, हुण आपां कुछ ना कुछ कर गुजरना। पैंदी सट्टे उधरों जिहड़ा वो होया काम, इधर नवा शुरू हो गया। वो कहिंदे हुंदे ना कि भंडा भंडारी आ, किन्ना कु भार एक मुठ्ठी चुक लै ते दूजी तैयार, कांग्रेस का एक मसला सुलझदा आ ते दूजा सामने आके खड़ा हो जाता। हालांकि रंधावा साहब यह कह रहे हैं कि भाई काबिलियत थी मेरे जवाई च, रिश्तेदार होने करके नहीं लाया, एक काबिलियत का करके जिहड़ा वह लाया, तो संगत सिंह गिल जी ने भी इहदा पक्ष पूरिया आ, पर पता नहीं क्यों काबिलियत जिहड़ी है पंजाब दे विच जिहड़े बाकी वकील ने जिहड़े मेहनत करके अपना नाम कमा रहे आ, उहनां दी काबिलियत कित्थे चल जांदी जदों इदां दीआं अहुदेदारियां दी गल चलदी है? रिश्तेदारां दे विच सत्ता च बैठे हुए रिश्तेदारां दे विच ही काबिलियत क्यों आती है? किसी सत्ता तो बाहर बैठे बंदे की काबिलियत कदी नजर नहीं आई सरकारां नूं।
ਇਹ ਬੜੀ ਹੈਰਾਨੀ ਦੀ ਗੱਲ ਹੈ। ਵੈਸੇ ਇਸ ਵੇਲੇ ਜਵਾਬ ਦਿੰਦਿਆਂ ਵੈਸੇ ਰੰਧਾਵਾ ਸਾਹਿਬ ਦਾ ਬਣਦਾ ਕੋਈ ਹੈ ਨਹੀਂ, ਗੱਲ ਸਮਝ ਨਹੀਂ ਆ ਰਿਹਾ, ਪਰ ਉਹ ਦਾਵਾ ਕਹਿ ਰਹੇ ਆ ਕਿ ਜਵਾਈ ਹੋਣਾ ਮੇਰਾ ਕੋਈ ਜਿਹੜਾ ਆ ਉਹ ਗੁਨਾਹ ਨਹੀਂ ਹੈ, ਉਹਦੀ ਕਾਬਲੀਅਤ ਸੀ ਤਾਂ ਉਹਨੂੰ ਚੁਣਿਆ ਗਿਆ। ਪਰ ਇਹ ਵੀ ਕਹਿ ਸਕਦੇ ਹਾਂ ਕਿ ਪਾਂਡੇ ਸਾਹਿਬ ਵੀ ਕਹਿੰਦੇ ਸੀ ਵੀ ਮੇਰੇ ਪੁੱਤ ਦੀ ਕਾਬਲੀਅਤ ਹੈ ਤੇ ਉਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾ ਰਹੀ ਹੈ। ਫਿਰ ਫਤਿਹ ਜੰਗ ਬਾਜਵਾ ਵੀ ਕਹਿ ਸਕਦੇ ਸੀ ਮੇਰੇ ਪੁੱਤ ਨੂੰ ਨੌਕਰੀ ਤਾਂ ਦਿੱਤੀ ਜਾ ਰਹੀ ਹੈ ਕਿਉਂਕਿ ਉਹਦੇ ਚ ਕਾਬਲੀਅਤ ਸੀਗੀ। ਫਿਰ ਉੱਥੇ ਕਾਬਲੀਅਤ ਦਾ ਕੀ ਜਿਹੜਾ ਤੁੱਕ ਬਣ ਜਾਂਦਾ, ਮੈਨੂੰ ਲੱਗਦਾ ਕਿ ਇਹ ਵੀ ਰੇੜਕਾ ਕਾਂਗਰਸ ਲਈ ਜਿਹੜਾ ਆ ਉਹ ਮਹਿੰਗਾ ਸਾਬਤ ਹੋਏਗਾ, ਕਿਉਂਕਿ ਵਿਰੋਧੀ ਧਿਰਾਂ ਲਗਾਤਾਰ ਘੇਰੀਆਂ ਨੇ। ਹਰਸਿਮਰਤ ਕੌਰ ਬਾਦਲ ਦਾ ਟਵੀਟ ਆ, ਉਹ ਕਹਿੰਦੀ ਆਹੀ ਘਰ ਘਰ ਨੌਕਰੀ ਹੈ। ਰਾਘਵ ਚੱਡਾ ਹੋਰੀ ਘੇਰਦੇ ਪਏ, ਕਹਿੰਦੇ ਤਾਂ ਵਿਧਾਇਕਾਂ ਤੇ ਮੰਤਰੀਆਂ ਦੇ ਨਿਆਣਿਆਂ ਨੂੰ ਨੌਕਰੀਆਂ ਦੇ ਰਿਹਾ, ਲੋਕਾਂ ਦਾ ਕੋਈ ਫਿਕਰ ਨਹੀਂ ਇਹਨਾਂ ਨੂੰ। ਸੋ ਕਾਂਗਰਸ ਇਸ ਮੁੱਦੇ ਤੇ ਵੀ ਇਸ ਵੇਲੇ ਘਿਰੀ ਹੋਈ ਹੈ ਮਨਪ੍ਰੀਤ ਜੀ। ਬਿਲਕੁਲ, ਮੈਨੂੰ ਲੱਗਦਾ ਕਿ ਕਾਂਗਰਸ ਜਿੱਥੇ ਕਲੇਸ਼ ਖਤਮ ਕਰਨ ਦੇ ਵੱਲ ਹੋਈ ਹੈ, ਉੱਥੇ ਕਾਂਗਰਸ ਦਾ ਜਿਹੜਾ ਕਲੇਸ਼ ਲਗਾਤਾਰ ਵੱਧਦਾ ਵੀ ਜਾ ਰਿਹਾ ਹੈ। ਕੱਲ ਮਹਿੰਦਰ ਸਿੰਘ ਕੇਪੀ ਹੋਣਾ ਨੂੰ ਵੀ ਕਹਿੰਦੇ ਕੈਬਨਿਟ ਦਾ ਰੈਂਕ ਦੇ ਕੇ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਪਹਿਲਾਂ ਹੀ ਨਾਰਾਜ਼ ਚੱਲਦੇ ਪਏ ਸੀਗੇ ਜਿਸ ਤੋਂ ਬਾਅਦ ਉਹਨਾਂ ਨੂੰ ਚੇਅਰਮੈਨ ਤਾਂ ਬਣਾ ਦਿੱਤਾ ਗਿਆ, ਪਰ ਚਰਨਜੀਤ ਸਿੰਘ ਚੰਨੀ ਹੋਣਾ ਦੇ ਵੱਲੋਂ ਕੱਲ ਉਹਨਾਂ ਨੂੰ ਕੈਬਨਿਟ ਦਾ ਰੈਂਕ ਵੀ ਦੇ ਦਿੱਤਾ ਗਿਆ। ਕਹਿੰਦੇ ਕਿ ਚਰਨਜੀਤ ਸਿੰਘ ਚੰਨੀ ਹੋਣਾ ਦੇ ਨਾਲ ਕੇਪੀ ਹੋਣਾ ਦੇ ਨਜ਼ਦੀਕੀ ਸੰਬੰਧ ਵੀ ਹੈਗੇ ਨੇ, ਇਸੇ ਕਾਰਨ ਜਿਹੜਾ ਉਹਨਾਂ ਨੂੰ ਕੈਬਨਿਟ ਦਾ ਰੈਂਕ ਦਿੱਤਾ ਗਿਆ। ਹੁਣ ਸਿਆਸਤ ਦੇ ਵਿੱਚ ਉਹਨਾਂ ਦਾ ਫਿਊਚਰ ਕੀ ਨਜ਼ਰ ਆ ਰਿਹਾ ਮਹਿੰਦਰ ਸਿੰਘ ਕੇਪੀ ਹੋਣਾ ਦਾ? ਮਹਿੰਦਰ ਸਿੰਘ ਕੇਪੀ ਹੋਣਾ ਦਾ ਸਿਆਸਤ ਦੇ ਵਿੱਚ ਭਵਿੱਖ ਤਾਂ ਚੰਗਾ ਹੀ ਨਜ਼ਰ ਆ ਰਿਹਾ ਭਾਈ, ਜਿੱਦਾਂ ਅਹੁਦੇਦਾਰੀਆਂ ਮਿਲਦੀਆਂ ਪਈਆਂ। ਹੁਣ ਦੇਖੋ ਸਹੀ, ਬਿੱਟੂ ਦੇ ਪਰਿਵਾਰ ਚ ਸਰਕਾਰੀ ਨੌਕਰੀ, ਰਕੇਸ਼ ਪਾਂਡੇ ਦੇ ਪਰਿਵਾਰ ਚ ਸਰਕਾਰੀ ਨੌਕਰੀ, ਉਧਰ ਗੁਰਪ੍ਰੀਤ ਕਾਂਗੜ ਦੇ ਜਵਾਈ ਨੂੰ ਸਰਕਾਰੀ ਨੌਕਰੀ, ਇਧਰਲੇ ਪਾਸੇ ਐਡੀਸ਼ਨਲ ਐਡਵੋਕੇਟ ਜਨਰਲ ਬਣਾਤਾ ਸੁਖਜਿੰਦਰ ਸਿੰਘ ਰੰਧਾਵੇ ਵਾਲਾ ਨੂੰ। ਬਾਜਵਾ ਸਾਹਿਬ ਨੂੰ ਥੋੜੀ ਜਿਹੀ ਦਿੱਕਤ ਹੈ ਕਿਉਂਕਿ ਉਹਨਾਂ ਨੂੰ ਵਾਪਸ ਕਰਨੀ ਪਈ ਨੌਕਰੀ, ਤੇ ਇਸੇ ਤਰੀਕੇ ਨਾਲ ਆ ਜਿਹੜਾ ਹੁਣ ਕੈਬਨਿਟ ਰੈਂਕ ਦਿੱਤਾ ਗਿਆ, ਇਹ ਚਰਚਾ ਇਸ ਗੱਲ ਦੀ ਘੱਟ ਹੈ ਕਿ ਮਹਿੰਦਰ ਸਿੰਘ ਕੇਪੀ ਨੂੰ ਕੈਬਨਿਟ ਮੰਤਰੀ ਦਾ ਦਰਜਾ ਦਿੱਤਾ ਗਿਆ, ਇਹਦੀ ਵੱਧ ਹੈ ਕਿ ਦਿੱਤਾ ਕਿਉਂ ਗਿਆ। ਕਿਉਂ? ਕਿਉਂਕਿ ਕਹਿੰਦੇ ਕਿ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਨਾਲ ਰਿਸ਼ਤੇਦਾਰੀ ਹੈ। ਰਿਸ਼ਤੇਦਾਰੀ ਕੀ ਹੈ? ਕਿ ਚਰਨਜੀਤ ਸਿੰਘ ਚੰਨੀ ਹੋਰਾਂ ਦਾ ਜਿਹੜਾ ਭਤੀਜਾ ਹੈ ਨਾ ਮਨਰਾਜ, ਉਹਦੇ ਨਾਲ ਜਿਹੜੀ ਕੇਪੀ ਸਿੰਘ ਹੋਰਾਂ ਦੀ ਧੀ ਵਿਆਹੀ ਹੋਈ ਹੈ। ਹੁਣ ਇਸ ਤਰੀਕੇ ਨਾਲ ਰਿਸ਼ਤੇਦਾਰੀਆਂ ਜਿਹੜੀਆਂ ਬਣੀਆਂ ਹੋਈਆਂ, ਕਹਿੰਦੇ ਜੀ ਉਹ ਰਿਸ਼ਤੇਦਾਰੀਆਂ ਦਾ ਕਰ। ਹੁਣ ਜਦੋਂ ਆਹ ਗੱਲ ਲੋਕਾਂ ਚ ਜਾਂਦੀ ਹੈ, ਲੋਕ ਸੋਚ ਕੇ ਹੈਰਾਨ ਤਾਂ ਹੁੰਦੇ ਆ ਯਾਰ ਕਿ ਅਹੁਦੇ ਇਹਨਾਂ ਸੱਤਾ ਚ ਬੈਠੇ ਲੋਕਾਂ ਦੇ ਨਜ਼ਦੀਕੀਆਂ ਨੂੰ, ਰਿਸ਼ਤੇਦਾਰਾਂ ਨੂੰ ਤੇ ਆਪਣਿਆਂ ਨੂੰ ਕਾਹਤੋਂ ਮਿਲਦੇ ਆ? ਕੋਈ ਹੋਰ ਬੰਦਾ ਇਹਨਾਂ ਨੂੰ ਕਿਉਂ ਨਹੀਂ ਲੱਭਦਾ ਏਦਾਂ ਦਾ ਅਹੁਦਾ ਦੇਣ ਲਈ? ਸੋ ਚਰਚਾ ਬਹੁਤ ਆ, ਪਰ ਇਹ ਸਿੱਧੇ ਤੌਰ ਤੇ ਕਹਿ ਲਈਏ ਇੱਕ ਦੁਆਬੇ ਦੇ ਵਿੱਚ, ਕਿਉਂਕਿ ਮਹਿੰਦਰ ਸਿੰਘ ਕੇਪੀ ਹੋਰਾਂ ਦਾ ਆਪਣਾ ਆਧਾਰ ਹੈਗਾ ਜਲੰਧਰ ਦੇ ਵਿੱਚ, ਕਾਂਗਰਸ ਦੇ ਪ੍ਰਧਾਨ ਰਹਿ ਚੁੱਕੇ ਆ, ਐਮਪੀ ਰਹਿ ਚੁੱਕੇ ਆ। ਸੋ ਇਸ ਕਰਕੇ ਦੁਆਬੇ ਦੇ ਵਿੱਚ ਜਿਹੜਾ ਵੋਟ ਆ ਐਸਸੀ ਭਾਈਚਾਰੇ ਦਾ, ਉਹਨੂੰ ਸਿੱਧ ਕਰਨ ਦੇ ਲਈ ਵੀ ਇੱਕ ਕਦਮ ਚੁੱਕਿਆ ਗਿਆ ਹੋ ਸਕਦਾ ਹੈ, ਕਿਉਂਕਿ ਕੋਈ ਦੌਰ ਸੀ ਮਹਿੰਦਰ ਸਿੰਘ ਕੇਪੀ ਗੁੱਸੇ ਹੋ ਗਏ ਸੀਗੇ ਜਦੋਂ ਟਿਕਟ ਨਹੀਂ ਮਿਲੀ ਸੀ 2019 ਦੇ ਵਿੱਚ, ਚੌਧਰੀ ਹੋਰਾਂ ਨੂੰ ਟਿਕਟ ਦਿੱਤੀ ਸੀਗੀ, ਉਹਦੇ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੂੰ ਆਪ ਮਨਾਉਣਾ ਪਿਆ ਸੀਗਾ, ਤੇ ਹੁਣ ਮੈਨੂੰ ਲੱਗਦਾ ਕਿ ਕੈਪਟਨ ਹੋਣਾ ਦਾ ਜਾਣਾ ਮਹਿੰਦਰ ਸਿੰਘ ਕੇਪੀ ਹੋਰਾਂ ਨੂੰ ਤਾਂ ਮਾਫਕ ਬੈਠ ਗਿਆ। ਮਨਪ੍ਰੀਤ ਜੀ, ਕਾਂਗਰਸ ਨੂੰ ਕਿੰਨਾ ਮਾਫਕ ਬੈਠਦਾ ਮੰਤਰੀ ਦਾ ਦਰਜਾ ਜਿਹੜਾ ਉਹਨੂੰ ਦਿੱਤਾ ਗਿਆ, ਉਹ ਵਕਤ ਦੱਸੂਗਾ। ਬਿਲਕੁਲ, ਹੁਣ ਸਿਆਸੀ ਲੀਡਰਾਂ ਦੀ ਗੱਲ ਕਰ ਲੈਂਦੇ ਹਾਂ। ਪੰਜਾਬ ਦੇ ਕਈ ਸਿਆਸੀ ਲੀਡਰ ਜਿਹੜੇ ਨੇ ਉਹ ਧਾਰਮਿਕ ਯਾਤਰਾ ਤੇ ਨਿਕਲੇ ਹੋਏ ਨੇ। ਨਵਜੋਤ ਸਿੰਘ ਸਿੱਧੂ ਕੋਰੀਡੋਰ ਤੇ ਕੱਲ ਪਹੁੰਚੇ ਸੀਗੇ, ਤਾਂ ਉਧਰ ਸੁਖਬੀਰ ਸਿੰਘ ਬਾਦਲ ਰਾਜਸਥਾਨ ਦੇ ਵਿੱਚ ਪਹੁੰਚੇ ਹੋਏ ਸੀਗੇ, ਜਿੱਥੇ ਜਾ ਕੇ ਉਹਨਾਂ ਦੇ ਵੱਲੋਂ ਇੱਕ ਐਲਾਨ ਵੀ ਕੀਤਾ ਗਿਆ ਕਿ ਸਾਡੀ ਸਰਕਾਰ ਆਊਗੀ ਤੇ ਧਾਰਮਿਕ ਯਾਤਰਾ ਜਿਹੜੀ ਆ ਉਹ ਇੱਕ ਮੁਹਿੰਮ ਸ਼ੁਰੂ ਕੀਤੀ ਜਾਊਗੀ, ਉਹਦੇ ਉੱਪਰ ਜਿਹੜਾ ਲੋਕਾਂ ਨੂੰ ਭੇਜਿਆ ਜਾਏਗਾ। ਮੈਨੂੰ ਲੱਗਦਾ ਕਿ ਇੱਕ ਵਾਰ ਪਹਿਲਾਂ ਵੀ ਇਸ ਤਰੀਕੇ ਦੀ ਯਾਤਰਾ ਅਕਾਲੀ ਦਲ ਦੇ ਵੱਲੋਂ ਸ਼ੁਰੂ ਕੀਤੀ ਗਈ ਸੀਗੀ, ਕਿਵੇਂ ਦੇਖਦੇ ਹੋ ਇਸ ਨੂੰ? ਚੋਣਾਂ ਆਈਆਂ, ਐਲਾਨ ਲਾਜ਼ਮੀ ਮਨਪ੍ਰੀਤ ਜੀ ਹੋਣੇ ਆ, ਔਰ ਕੱਲ ਚੋਣਾਂ ਦੇ ਦੌਰ ਦੇ ਵਿੱਚ ਧਾਰਮਿਕ ਯਾਤਰਾਵਾਂ ਅਜੇ ਲੋਕਾਂ ਨੂੰ ਕਰਵਾਉਣੀਆਂ ਤਾਂ ਬਹੁਤ ਬਾਅਦ ਦੀਆਂ ਗੱਲਾਂ ਨੇ, ਆਪ ਕਰਦੇ ਲੀਡਰ ਬਹੁਤ ਨਜ਼ਰ ਆਏ। ਨਵਜੋਤ ਸਿੰਘ ਸਿੱਧੂ ਹੁਰੀ ਕਰਤਾਰਪੁਰ ਸਾਹਿਬ ਦਾ ਜਿਹੜਾ ਕੋਰੀਡੋਰ ਆ ਉਹ ਖੁਲਵਾਉਣ ਲਈ ਉੱਥੇ ਪਹੁੰਚ ਕੇ ਅਰਦਾਸ ਕਰਦੇ ਨਜ਼ਰ ਆਏ। ਸਾਲਾਸਰ ਦੇ ਵਿੱਚ ਜਾ ਕੇ ਬਾਲਾ ਜੀ ਦੇ ਮੰਦਿਰ ਦੇ ਵਿੱਚ ਸੁਖਬੀਰ ਬਾਦਲ ਹੋਰੀ ਨਤਮਸਤਕ ਹੁੰਦੇ ਨਜ਼ਰ ਆਏ। ਇਸੇ ਤਰੀਕੇ ਨਾਲ ਇਹ ਸਿਲਸਿਲਾ ਲਗਾਤਾਰ ਚੱਲਦਾ ਪਿਆ, ਹਰ ਧਿਰ ਦੇ ਵੱਲੋਂ ਆਪਣੀ ਆਪਣੀ ਮੌਜੂਦਗੀ ਧਾਰਮਿਕ ਸਥਾਨਾਂ ਦੇ ਉੱਤੇ ਜਾ ਕੇ ਦਰਜ ਕਰਵਾਈ ਜਾ ਰਹੀ ਹੈ ਤੇ ਲੋਕਾਂ ਨੂੰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਇੱਕ ਪਾਸੇ ਇਹ ਸਿਲਸਿਲਾ ਚੱਲਦਾ ਸੀ, ਦੂਜੇ ਪਾਸੇ ਅਸ਼ਵਨੀ ਸ਼ਰਮਾ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਨੇ, ਕੱਲ ਪਤਾ ਲੱਗਾ ਕਿ ਪਠਾਨਕੋਟ ਦੇ ਵਿੱਚ ਬਾਬਾ ਟੀ ਸਟਾਲ ਆ, ਉੱਥੇ ਇੱਕ ਪਠਾਨਕੋਟ ਚ ਉੱਥੇ ਬੈਠ ਕੇ ਲੋਕਾਂ 'ਚ ਚਾਹ ਪੀਂਦੇ ਨਜ਼ਰ ਆਏ। ਇਹ ਚੀਜ਼ਾਂ ਕਰਕੇ ਲੋਕਾਂ ਦੇ ਨਾਲ ਆਪਣੇ ਆਪ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਚੋਣਾਂ ਆ ਗਈਆਂ ਨੇ, ਹੁਣ ਭਾਈ ਤੁਹਾਡੇ ਵਿੱਚ ਵਿਚਰਦੇ ਆਮ ਲੋਕਾਂ ਵਾਂਗ ਇਹ ਲੀਡਰ ਨਜ਼ਰ ਆਉਣਗੇ, ਕੋਸ਼ਿਸ਼ਾਂ ਬਹੁਤ ਕੀਤੀਆਂ ਜਾ ਰਹੀਆਂ। ਕਰਤਾਰਪੁਰ ਕੋਰੀਡੋਰ ਦੀ ਗੱਲ ਕਰ ਲਈਏ ਤੇ ਸਿੱਧੂ ਹੋਰਾਂ ਨੇ
अरदास की ते नाल ही उन्होंने कहा कि मैं केंद्र सरकार को चिट्ठी लिखांगा। इहदे उत्ते विक्रम मजीठिया टिप्पणी करदे कि नहीं भाई उन्होंने प्रधानमंत्री नहीं चिट्ठी लिखनी चाहिए, इधर सरकार नहीं चिट्ठी लिखनी चाहिए, उन्होंने सगा तो बाजवा साहब को चिट्ठी लिखनी चाहिए है, कमर बाजवा जेडे फौज के मुखी ने पाकिस्तान के जिन्हों के इन्हों की यारी है सांझ प्याली है, कहिंदे उन्होंने कहो कि लांघा खोलन, इधर भारत सरकार को चन्नी होरां नूं कहो क्योंकि वह सरकार ने वह लिखण चिट्ठी, तुसीं उधरले पासे चिट्ठी लिखो। पर नाल दी नाल एक चिट्ठी हरसिमरत कौर बादल ने मनप्रीत जी केंद्र सरकार नूं लिख दित्ती है और उस चिट्ठी दे विच बकायदा इस गल की अपील की, एक तां लांघा खोलण की गल की, दूजी वह कहिंदे लांघा खोलण नालों ज्यादा बेहतर है कि तुसीं लैंड चेंज करो उहनां दे नाल, मतलब कि तुसीं थोड़ा जिहा फिरोजपुर वाले पासिओं कोई जिहड़ी सरहद दे नाल लगदी जमीन है वह पाकिस्तान नूं दे दिओ, ते करतारपुर साहब जिथे गुरद्वारा साहब आउंदा है वह एरिया जिहड़ा है वह भारत वाले पासे नूं मिला लो, ताकि वह जिहड़ी पासपोर्ट वाली मद आ जिहड़ा लांघा खुलण बंद होण वालियां जिहड़ियां चर्चावां चलदियां तमाम बंद हो जाण, ताकि खुले दर्शन दीदारे मिल सकण। और इहदे लई उन्होंने उदाहरणां वी दित्तियां, उह कहिंदे कोई ये पहली बार नहीं काम होना जे एदा कीता जांदा, जदों शहीद आजम भगत सिंह राजगुरु सुखदेव होर की जिहड़ी समाधि आ शहीदी स्थल है जिहड़ा वह थां भी कहिंदे लैंड तब्दील करके ही पाकिस्तान तो लिया गया। इसे तरीके नाल बांग्लादेश दे नाल भी फराका डैम दे वेले जमीन चेंज की गई सी, थोड़ा उन्होंने देता सी एक हिस्सा, वह जिहड़ा लोड़वंद सीगा हिस्सा वह आप ले लिया गया सीगा। हुण इत्थे कहिंदे करो कि करतारपुर साहब नूं भारत दे विच जोड़ लो, पर करतारपुर साहब तो जोड़ लिया जाएगा, पर ननकाणा साहब की भी गल चलेगी कि इथों तक कीतियां जाणगियां गल्लां हो पाएगा। फिलहाल एक चिट्ठी लिख के एक बार फिर चर्चा छेड़ी गई है, एक बार फिर गल की गई है, जदों सिद्धू हुरी ये कहिंदे कि मैं तो बाबे नानक का डाकिया आ, वह कहिंदे जदों राह खुलवाना सीगा तो मैं जरिया ही बनिया सीगा सिर्फ पाकिस्तान च जाके, होर कुछ नहीं है मेरी भूमिका, कहिंदे बाबे नानक का डाकिया मैं, तो इहदा जवाब दिंदे विक्रम मजीठिया ने यह भी कहा कि नहीं नहीं बाबे नानक दा नहीं है कि वो माता है एक राधे मां, कहिंदे उहदे डाकिए ने, ते चिट्ठियां कुछ फोटोआं जिहड़ियां वो उन्हां दा जिक्र कीता सीगा जिहड़ियां राधे मां दे दरबार दीआं ने, कुछ वीडियो कुछ आसाराम दे दरबार दीआं हैगीआं वीडियो नवजोत सिंह सिद्धू दीआं, ते इस तरीके नाल उन्हां दे उत्ते निशाना बिन्हिआ गया। पर मैनूं लगदा कि मजीठिया साहब ये भी शायद गल भुल जाते हैं कि कुछ तस्वीर तो बादल परिवार दी भी है जिहड़ियां डेरे सिरसे वालियां है, कुछ तस्वीर होरना थावां दी भी है, सो ये सियासतदान वोटां दे दिनां दे विच हर थां जांदे आ, हर थां अलख जगाउंदे आ जाके कि जिथों खैर मिल जाए उही भली है, मुड़ के देखी जाऊ जितण तों बाद कौन किहड़े पासे जांदा ते कौन किहड़े पासे नहीं जांदा। सो कल करतारपुर दे साहब दे लांघे नूं खोलण नूं लैके भी खूब सियासत भी चर्चा भी बयानबाजियां भी मनप्रीत जी होईआं। बिल्कुल धार्मिक यात्रावां हुण सियासतदानां नूं किन्नियां कु रास हुंदियां ने, इह हुण लोक जरूर इहनां नूं अगे दस्सणगे। जसवीर जी, आम आदमी पार्टी की गल कर लैंदे आ, आम आदमी पार्टी दे विच वी जिहड़ा उह गड़बड़ाहट जिहड़ी आ उह नज़र आउणी शुरू हो चुकी है, रुपिंदर रूबी हुणां दे वल्लों अस्तीफा दे दित्ता गया, की कुछ चलदा पिया आम आदमी पार्टी दे विच हुण? कल ही अजे आम आदमी पार्टी ने कांग्रेस नूं इक वड्डा झटका दिंदिया रमन बहल होरां नूं कांग्रेस तो तोड़ के अपनी पार्टी ज्वाइन करवाई सी गुरदासपुर दे विच, ते नाल ही पैंदी सट्टे अजे नूं लगदा है कि उस खुशी नूं मना रही सी आम आदमी पार्टी। रात नूं 11 बजे दे नेड़े तेड़े सोशल मीडिया दे जरिए रुपिंदर कौर रूबी बठिंडा देहाती तों कांग्रेस दी माफना आम आदमी पार्टी दी विधायिका आ, वह अपना अस्तीफा दे दिंदी है, अस्तीफा टैग करदी है अरविंद केजरीवाल होरां नूं ते पंजाब प्रधान भगवंत मान होरां नूं कि मैं मुढ़ली मैंबरशिप तो अस्तीफा दे रही हाँ। और ये रुपिंदर रूबी होर वाला सिलसिला पिछले कुछ समय तो लगातार चलता पाया मनप्रीत जी, पिछले कुछ समय तो लगातार रुपिंदर रूबी जिहड़ी आ उह विवादां च सी, या कह लो कि आम आदमी पार्टी के बहुत सारे लीडर इहो जिहा सी जदों कोई पोस्टर बैनर लगता सी तो उहदे चों फोटो हटा दित्ती जांदी सी, उहदी फोटो नहीं लगती सी और कहा जा रहा सीगा कि उहनूं उत्थों हटाउण दी भी चर्चा लगातार चलती पई है, ते इह भी चर्चा आ कि इस अस्तीफे तो पहला जदों विधानसभा का इजलास सी ना पहले दिन का जिदन विछड़ियां रूहां नूं श्रद्धांजलि दे के इजलास खत्म किया गया सीगा, मनप्रीत जी उस दिन इजलास तो पहला रुपिंदर रूबी की एक मुलाकात चरणजीत सिंह चन्नी कैप्टन नवजोत सिंह सिद्धू ते नाल हरीश चौधरी दे नाल
गुप्त रूप दे विच हुई है। जिस मीटिंग दे विच कहा जा रहा है कि इस अस्तीफे की व्योतबंदी घड़ी गई है, रुपिंदर रूबी दी हुण पूरियां पूरियां संभावनावां दसियां जा रही कि अज भड़क दे विच उह कांग्रेस ज्वाइन कर सकदे आ। एक झटका आम आदमी पार्टी ने कांग्रेस नूं दित्ता ते पैंदी सट्टे कांग्रेस ने उहदा बदला लैके दूजा पलटवां वार करदिआं लगदा है कि झटका आम आदमी पार्टी नूं दे दित्ता है। बिल्कुल, कांग्रेस नूं झटका देने तो बाद जिहड़ा मैनूं लगदा कि हुण आम आदमी पार्टी नूं झटका लगदा जिहड़ा एक नजर आ रहा है। उधर महाराणी प्रनीत कौर होना दी गलबात कर लेने आ, जेडे पटियाले दे विच सरगर्मियां वधाईयां होईयां ने, कहिंदे ने कि कैप्टन अमरिंदर सिंह होना दे हक दे विच उन्होंने मोर्चा खोलिया होया ने, किस तरीके दीआं गतिविधियां चलदीआं पईआं पटियाले च? मनप्रीत जी, ये चर्चा जिहड़ी है वह बहुत चलदी सी कि पता तां करो कि प्रनीत कौर होरी कांग्रेस दे नाल ने या अपने पति कैप्टन अमरिंदर सिंह होरां दे नाल है। हालांकि प्रनीत कौर ने कहा सीगा कि मैं कांग्रेस दे नाल आ, कैप्टन अमरिंदर सिंह ने बारे भेत नहीं खोलिया सी। जो गगन होरां ने सवाल पूछा सी उन्हां दी प्रेस कॉन्फ्रेंस च कि तुहाडे नाल हैगे ने प्रनीत कौर होरी जां नहीं, तां फुलिश क्वेश्चन कह के टाल दित्ता सी उन्होंने। पर हुण पता लगा है कि पटियाले दे मुख बाजारां दे विच चाहे वह गुड़ मंडी होवे चाहे वह अनारदाना चौक होवे, उत्थे पैदल यात्रा की प्रनीत कौर होरां ने। बाजार दे विच गए, पुराने कांग्रसियां नाल बैठे मिले, चाहां पीतियां, गल्लां बातां कीतियां, हाल चाल जाणिया। उन्होंने नाल कौन सी जिहड़ी टीम सी उहदे विच सी प्रनीत कौर होरां दी धी जयेंद्र कौर, उहदे विच सीगे पटियाला दे मेयर संजीव शर्मा बिट्टू, जिन्होंने पिछले दिन एक समागम च कहा सी कि असीं कैप्टन अमरिंदर सिंह दे नाल आ, प्रनीत कौर होरां दे नाल आ ते जयेंद्र कौर दे नाल आ, कांग्रेस दे नाल नहीं कहा गया सीगा। तो उहदे तों बाद चर्चा चली सी, मदन लाल जलालपुर ने कहा सीगा कि बिट्टू की ताकत की है, उहनूं बस असीं ला देणा मेयर दे अहुदे तों। पटियाले दी कौंसल दे विच कहिंदे उन्हां दे कोल 10 वी कौंसलर है नहीं है ते बहुत छेती उन्हां नूं अहुदे तों ला देणा। इहदे तों इलावा जिहड़े शहरी प्रधान ने पटियाले दे, के मलहोत्रा होरी ਉਹ ਪ੍ਰਨੀਤ ਕੌਰ ਹੋਣਾ ਦੇ ਨਾਲ ਸੀ, ਪੀਆਰਟੀਸੀ ਦੇ ਚੇਅਰਮੈਨ ਕੇਕੇ ਸ਼ਰਮਾ ਹੋਰੀ ਉਹਨਾਂ ਦੇ ਨਾਲ ਮੌਜੂਦ ਸੀ ਤੇ ਡਿਪਟੀ ਮੇਅਰ ਉਹਨਾਂ ਦੇ ਪਤੀ ਉਹਨਾਂ ਦੇ ਨਾਲ ਉੱਥੇ ਮੌਜੂਦ ਸੀਗੇ। ਇਹ ਟੀਮ ਲਗਾਤਾਰ ਵਿਚਰਦੀ ਨਜ਼ਰ ਆ ਰਹੀ ਸੀ ਔਰ ਇਸ ਟੀਮ ਦਾ ਵਿਚਰਨਾ ਸਾਫ਼ ਤੌਰ ਤੇ ਸੰਕੇਤ ਦੇ ਰਿਹਾ ਕਿ ਪ੍ਰਨੀਤ ਕੌਰ ਨੇ ਭਾਵੇਂ ਕਾਂਗਰਸ ਤੋਂ ਦੂਰੀ ਨਹੀਂ ਬਣਾਈ, ਪਤੀ ਨੇ ਅਸਤੀਫਾ ਦਿੱਤਾ ਉਹ ਅਜੇ ਕਾਂਗਰਸੀ ਹੈ, ਪਰ ਜਿਹੜੀ ਮੁਹਿੰਮ ਪਟਿਆਲੇ ਚ ਵਿੱਢੀ ਜਾ ਰਹੀ ਹੈ ਪ੍ਰਨੀਤ ਕੌਰ ਕੈਪਟਨ ਅਮਰਿੰਦਰ ਸਿੰਘ ਲਈ ਗਰਾਊਂਡ ਲਗਾਤਾਰ ਤਿਆਰ ਮਨਪ੍ਰੀਤ ਜੀ ਕਰ ਰਹੀ ਹੈ। ਇਸ ਫੇਰੀ ਤੋਂ ਪਤਾ ਲੱਗ ਜਾਂਦਾ ਹੈ ਕਿ ਜੇ ਡਿਪਟੀ ਮੇਅਰ ਉਹਨਾਂ ਦੇ ਨਾਲ ਆ, ਜੇ ਮੇਅਰ ਉਹਨਾਂ ਦੇ ਨਾਲ ਆ, ਤੇ ਇਹ ਸਾਫ਼ ਸੰਕੇਤ ਹੈ ਕਿ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਗਰਾਊਂਡ ਪੱਕੇ ਕਰਨ ਦੀ ਪੂਰੀ ਪੂਰੀ ਮੁਹਿੰਮ ਜਿਹੜੀ ਹੈ ਉਹ ਪ੍ਰਨੀਤ ਕੌਰ ਹੋਰਾਂ ਵੱਲੋਂ ਵਿੱਢ ਦਿੱਤੀ ਗਈ ਹੈ। ਹੁਣ ਇਹਨੂੰ ਕਾਂਗਰਸ ਕਿਵੇਂ ਦੇਖਦੀ ਹੈ ਇਹ ਦੇਖਣਾ ਮਹੱਤਵਪੂਰਨ ਹੋਏਗਾ। ਬਿਲਕੁਲ, ਗਰਾਊਂਡ ਤਾਂ ਜਿਸ ਤਰੀਕੇ ਦੇ ਨਾਲ ਤਿਆਰ ਕੀਤੀ ਜਾ ਰਹੀ ਹੈ, ਪਰ ਇਹ ਕੈਪਟਨ ਅਮਰਿੰਦਰ ਸਿੰਘ ਹੋਣਾ ਦੀ ਰਣਨੀਤੀ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਹੁਣ ਫਿਰ ਤੋਂ ਕੈਪਟਨ ਅਮਰਿੰਦਰ ਸਿੰਘ ਦੀਆਂ ਜਿਹੜੀਆਂ ਗਤੀਵਿਧੀਆਂ ਠੰਡੀਆਂ ਪੈਂਦੀਆਂ ਨਜ਼ਰ ਆ ਰਹੀਆਂ ਨੇ। ਕੁਝ ਦਿਨ ਪਹਿਲਾਂ ਜਿਹੜੀ ਸੀਗੀ ਉਹ ਚਰਚਾ ਚੱਲੀ ਸੀਗੀ ਕਿ ਕੈਪਟਨ ਅਮਰਿੰਦਰ ਸਿੰਘ ਪਾਰਟੀ ਬਣਾ ਰਹੇ ਨੇ, ਭਾਜਪਾ ਦੇ ਨਾਲ ਗੱਠਜੋੜ ਕਰਨਗੇ, ਖੇਤੀ ਕਾਨੂੰਨ ਰੱਦ ਕਰਵਾਉਣਗੇ ਜਾਂ ਉਹਨਾਂ ਨੂੰ ਡੈਫਰ ਕਰਵਾਉਣਗੇ, ਤੇ ਉਸ ਤੋਂ ਬਾਅਦ ਜਿਹੜੀ ਹੈ ਪੰਜਾਬ ਦੇ ਵਿੱਚ ਇਲੈਕਸ਼ਨ ਲੜਨਗੇ। ਉਧਰ ਢੀਂਡਸੇ ਧੜੇ ਹੋਣਾ ਦੀ ਵੀ ਗੱਲਬਾਤ ਸਾਹਮਣੇ ਆਈ ਸੀਗੀ ਕਿ ਸ਼ਾਇਦ ਢੀਂਡਸਿਆਂ ਦੇ ਨਾਲ ਜਿਹੜਾ ਉਹ ਗੱਠਜੋੜ ਕੀਤਾ ਜਾ ਸਕਦਾ ਹੈ, ਪਰ ਇਹ ਸਾਰੀਆਂ ਚੀਜ਼ਾਂ ਤੇ ਹੁਣ ਲਗਾਮ ਲੱਗਦੀ ਨਜ਼ਰ ਆ ਰਹੀ ਹੈ ਕਿਉਂਕਿ ਢੀਂਡਸੇ ਉਹਨਾਂ ਨੇ ਵੀ ਕਹਿਤਾ ਕਿ ਅਸੀਂ ਤਾਂ ਸਾਡੇ ਨਾਲ ਤਾਂ ਅਜੇ ਕੋਈ ਗੱਲਬਾਤ ਨਹੀਂ ਹੋਈ। ਉਧਰ ਬੀਜੇਪੀ ਦੇ ਨਾਲ ਵੀ ਕੋਈ ਗਤੀਵਿਧੀ ਚੱਲਦੀ ਨਹੀਂ ਨਜ਼ਰ ਆ ਰਹੀ, ਨਾ ਹੀ ਹੁਣ ਖੇਤੀ ਕਾਨੂੰਨਾਂ ਨੂੰ ਡੈਫਰ ਕਰਨ ਦੀ ਕੋਈ ਗੱਲਬਾਤ ਹੋ ਰਹੀ ਹੈ। ਕੈਪਟਨ ਅਮਰਿੰਦਰ ਸਿੰਘ ਦੀ ਰਣਨੀਤੀ ਨੂੰ ਕਿਵੇਂ ਦੇਖ ਰਹੇ ਹੋ ਹੁਣ? ਮਨਪ੍ਰੀਤ ਜੀ, ਸਿਲਸਿਲਾ ਸਾਰਾ ਚੱਲਦਾ ਹੈ, ਜੇ ਢੀਂਡਸੇ ਹੋਰੀ ਕਹਿੰਦੇ ਕਿ ਗੱਲਬਾਤ ਨਹੀਂ ਹੋਈ, ਗੱਲਬਾਤ ਉਹਨੂੰ ਕਿਹੜਾ ਬਾਰੇ ਲੱਗਣੇ ਆ, ਪਤਾ ਹੀ ਨਹੀਂ ਲੱਗਣਾ ਕਿਹੜੇ ਵੇਲੇ ਸਹਿਮਤੀਆਂ ਬਣ ਗਈਆਂ, ਮੁੜ ਕੇ ਹੱਥ ਫੜ ਕੇ ਬਾਹਰ ਆਏ ਹੋਣਗੇ, ਤੁਹਾਨੂੰ ਤਸਵੀਰਾਂ ਨਜ਼ਰ ਆਉਣਗੀਆਂ, ਲਓ ਜੀ ਬਣ ਗਈ ਸਹਿਮਤੀ। ਅਸਲ 'ਚ ਸਮੱਸਿਆ ਇਹ ਤਿੰਨ ਖੇਤੀਬਾੜੀ ਕਾਨੂੰਨਾਂ ਦੇ ਖਿਲਾਫ ਚੱਲਦੇ ਅੰਦੋਲਨ ਤੇ ਜਾ ਕੇ ਇਹਨਾਂ ਦੀ ਟਿੱਕੀ ਹੋਈ ਹੈ। ਕੈਪਟਨ ਅਮਰਿੰਦਰ ਸਿੰਘ ਇਹ ਸ਼ਰਤ ਰੱਖ ਬੈਠੇ ਆ ਕਿ ਜਦ ਤੱਕ ਇਹ ਮਸਲਾ ਹੱਲ ਨਹੀਂ ਹੁੰਦਾ ਤਦ ਤੱਕ ਮੈਂ ਗੱਠਜੋੜ ਨਹੀਂ ਕਰ ਸਕਦਾ ਭਾਜਪਾ ਦੇ ਨਾਲ, ਤੇ ਨਾ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਚੀਜ਼ ਸੂਟ ਕਰਨੀ ਆ। ਇਹੀ ਕਾਰਨ ਹੈ ਕਿ ਅਜੇ ਗੱਲਾਂ ਉੱਥੇ ਦੀਆਂ ਉੱਥੇ ਰੁਕੀਆਂ ਹੋਈਆਂ ਨੇ। ਕੈਪਟਨ ਅਮਰਿੰਦਰ ਸਿੰਘ ਪਹਿਲ ਦੇ ਆਧਾਰ ਤੇ ਇਹ ਚਾਹੁੰਦੇ ਆ ਕਿ ਪਹਿਲਾਂ ਇਹ ਮਸਲਾ ਹੱਲ ਹੋ ਜਾਵੇ, ਫੇਰ ਹੀ ਅੱਗੇ ਗੱਲ ਜਿਹੜੀ ਤੋਰੀ ਜਾਵੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਆਧਾਰ ਕਿੰਨਾ ਕੁ ਹੈ ਪੰਜਾਬ 'ਚ ਉਹ ਉਹਨਾਂ ਦੀ ਪਹਿਲੀ ਪ੍ਰੈਸ ਕਾਨਫਰੰਸ 'ਚੋਂ ਪਤਾ ਲੱਗ ਗਿਆ ਸੀਗਾ ਕਿ ਆਲੇ ਦੁਆਲੇ ਕੋਈ ਕਾਂਗਰਸੀ ਬੈਠਾ ਨਜ਼ਰ ਨਹੀਂ ਆਇਆ, ਇਕੱਲੇ ਹੀ ਪ੍ਰੈਸ ਕਾਨਫਰੰਸ ਕਰ ਗਿਆ, ਔਰ ਉਹਦੇ ਤੋਂ ਬਾਅਦ ਵੀ ਕਿੰਨੇ ਕੁ ਕਾਂਗਰਸੀ ਆ ਜਿਨ੍ਹਾਂ ਨੇ ਖੁੱਲ੍ਹ ਕੇ ਕਿਹਾ ਹੋਵੇ ਕਿ ਅਸੀਂ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਆ, ਕੋਈ ਨਹੀਂ ਨਿਕਲਿਆ। ਇਸ ਕਰਕੇ ਉਹਨਾਂ ਨੂੰ ਪਤਾ ਹੈ ਕਿ ਨਾਲ ਕਿਸੇ ਨੂੰ ਲੈ ਕੇ ਚੱਲਣਾ ਪੈਣਾ, ਫੇਰ ਗੱਲ ਬਣਨੀ ਆ, ਭਾਜਪਾ ਦਾ ਸਾਥ ਮਿਲੂਗਾ, ਢੀਂਡਸਿਆਂ ਦਾ ਸਾਥ ਮਿਲੂਗਾ, ਤਾਂ ਕਿਤੇ ਮੇਰੇ ਪੈਰ ਲੱਗਣੇ ਆ ਪੰਜਾਬ ਦੀ ਸਿਆਸਤ 'ਚ ਦੁਬਾਰਾ,
नहीं तो कितने उही हाल ना हो जाए जो मैं अकाली दल पंथक बनाए थी जिहड़ा हाल मेरा उदो होया सीगा कि तो वह जमानत जब्त वाली स्थितियां ना पैदा हो जाए। सो इस करके कैप्टन अमरिंदर सिंह हुरी बड़े बोच बोच के पैर इस समय जिहड़ा वह मनप्रीत जी रख रहे हैं। बिल्कुल, मैं लगता कि इसे करके कांग्रेसी लीडर भी कह रहे हैं कि जेकर कैप्टन अमरिंदर सिंह पार्टी बना के चोन लड़के देखना चाहते हैं तो लड़के देख लेना, इसे करके तंज भी कसते हैं कि पहला भी तो एक बार लड़ी सी ता ही जमानत जी सी वह जब्त हो गई है। खैर हूँ कैप्टन अमरिंदर सिंह की रणनीति होंगी है तो समय दसूगा। बहुत बहुत धन्यवाद जसवीर जी गलबात करने के लिए, चर्चा करने के लिए। सो लोगों दियां नजर ने हुण 2022 के उपर टिकिया हुई ने कि किस तरीके 2022 के लोग किसके हक के फैसला सुनाते हैं। इस तो इलावा जी नज़र एक नवजोत सिंह सिद्धू होना ते टिकी हुई है कि नवजोत सिंह सिद्धू होना दी कि सारी नाराजगी खत्म हो गई है क्योंकि एजी ते डीजीपी नूं लैके सवाल नवजोत सिंह सिद्धू लगातार खड़े कर रहे थे, कहते थे कि पंजाब के जिहड़े वड्डे मसले ने वो हल होने जरूरी ने, मेरी पंजाब दे नाल जिहड़ी है पंजाब दे मुद्दियां दी लड़ाई हैगी है, किसी दे नाल निजी कोई लड़ाई नहीं हैगी। तो हुण एक मसला जिहड़ा उन्हां दा सुलझा दिता गया, एजी नूं हटा दिता गया, हुण दूजी नज़र जिहड़ी है वो डीजीपी दे उपर रहण वाली है। कहा जा रहा है कि पैनल बना के भेजा गया, पैनल बनाने तो बाद जो यूपीएससी के वालों मंजूरी दी जाएगी उस तो बाद जिहड़ा वो डीजीपी भी बदलिया जा सकता है। तो कि हुण नवजोत सिंह सिद्धू होना दी नाराजगियां जिहड़ियां वो दूर हो गई ने, जिस तरीके दे नाल चोन प्रचार के लिए नवजोत सिंह सिद्धू नजर आते होंगे ने कि हुण जल्द वो नजर आएंगे स्टेजा के उपर, जिस तरीके दे नाल वो विरोधियों के उपर तंज कसते हैं, इस सब के उपर जिहड़ी आ लोगों की हुण नजर टिकी रहेगी। तो आने वाला समा दसेगा कि नवजोत सिंह सिद्धू होना दी अगलिया गतिविधियां किस तरीके दे नाल नजर आउंदियां ने। फिलहाल दिओ इजाजत, देखते रहो टीवी पंजाब।